की पखे ला के पे होया तू इत बिजली का पता तो करे बाहर निकल के अपने आप जलेंदा पे तेन भी सिमाई तलू दी नहीं होंदी पई सिमाई होंदी पई बिजली का पता कर दूए भी नाल तलायल पे होंदा तू तो पे पखे चला के जमीन ते लेटिया पे यतीन तार सोनिया मैं सिद्धा बना ते मेरिया अखी लोंदियां वदियां वेखण नू दवाठियां दा मैं धार दिठा अगले ते मैं जाति दत्ती है ओदी समाणी ओनू ए नी ठार ते झल्ले पे मारे ते उत्तू पे हथे वे बिस्मिल्ला तरां वे तैनू मच्छर ना लड़ान देवां हेथ दे एवी पची होई है केस वास्ते जलना तेरे हाथ पैर के नी एनो ए अच्छा हाथ पैर ठीक ना नाल हला वेखला भावे थमला सयाना बोला आ एडा वेड़ा एडा वेड़ा ते पोचे मारा रंग मारा के जमीन ठंडी होंदी है ते ठंडी जमीन ते सुता पे तिदे गए होया जनाब तुसी किदे गया मांगा एडी धुप च बाहर गया हम अच्छा दावत आज अच्छा जी दावतां ते तू बड़ा जांदा पिया बाती बंदा साडा ता जानू ही थोई नहीं तैनू दावतां ते पए सदेन दे तैनू खैरी किसे सदना है तैनू काए सदना है ती मेरा नत बंदा है मेरीयां अखी खराब है कलमदार तेरी तबीयत तैनू किसे खैरी सदना आया है तैनू दावतां ते काए सदना क्यों मेरा नत बंदा ना है तेरे बोलन तो अगले ओने 15 बारी हस देन अच्छा ये हुन वेख ला अम्मा में आ गई है अम्मा माया थे आप अल्लाह पाक मेनू तोतलिया तेरे तू ते मरनी दे मेनू सता जी तेरा मैं सता छड्या की कर लिया मैं ते जब हो ते अब मांगा तू के थल्ले बैठ अगे कमला होया तैन पता है इंज बह रेंगा कपड़ा बिछा के जमे तरन पई सो हां मैं सब पिनन वाला बैठा कपड़ा बिछात ओए अपने धर अम्मा जी पिया तो बाहर मसीह तक गात बाऊयो कपड़ा अच्छा हाँ। दूसरी गल रही घर चो तू वड्डा पुत्तर है तेरे च अकल होएगी ते दूसरियां च भी होएगी ना गल तां अम्मा तेरी सच्ची है ਮੈਨੂੰ ਪਤਾ ਹੀ ਹੁਣ ਪਹਿਲਾਂ ਲੱਗਦਾ ਵੀ ਮੈਂ ਤਾਂ ਵੱਡਾ ਤੇ ਹੋਰ ਤੈਨੂੰ ਨਹੀਂ ਪਤਾ ਪਹਿਲੇ ਤੁਸੀਂ ਜਨਾਬ ਉਠਿਓ ਐ ਦੋੜ ਦੀਨ ਆਪਣੇ ਚਾਹੋ ਤੇ ਉਥੋਂ ਸਦਲੀਆਂ ਚਾਹ ਤੇ ਉਹ ਬੈਠੇ ਮਾਂਜ ਤੇ ਤੂੰ ਤਰ ਸੁਤਰ ਹੋਰ ਤੂੰ ਦੁਬਾਰਾ ਮੈਨੂੰ ਆਖੇ ਬੈਠੇ ਬਾਹ ਮੇਰੇ ਕੋਲ ਇਹਨੂੰ ਹੀਰ ਨੂੰ ਸਾਹਮਣੇ ਬਾ ਛੱਡ ਗਏ ਗਿਆ ਮੈਂ ਨੁਸਰਤ ਕੋਲ ਅੱਛਾ ਉਹ ਵੇਖੇ ਭਈ ਜਨ ਦੇਖਣੀ ਤੇਰੇ ਵੱਡੇ ਬਰਾਦ ਸ਼ਾਦੀ ਹੋਈ ਨਾ ਸਾਡੇ ਕੋਲ ਹੁੰਦਾ ਹੀ ਕੋਈ ਨਹੀਂ ਬੰਦਾ ਹੀ ਕੋਈ ਨਹੀਂ ਮੈਂ ਆਖਿਆ ਹੁਣ ਸਹੀ ਰੁੱਤੇ ਹੋਏ ਨਾ ਸਿਆਣਿਆਂ ਦੀਆਂ ਗੱਲਾਂ ਜਿਹੜੀਆਂ ਬਣੀਆਂ ਹੋਈਆਂ ਨੇ ਬਿਲਕੁਲ ਸੱਚੀਆਂ ਮਾਂ ਪਿਓ ਤੋਂ ਬਾਅਦ ਮੀਆਂ ਤੇ ਬੀਵੀ ਦਾ ਰਿਸ਼ਤਾ ਹੈ ਅਦਰ ਸਹੀ ਹੋਵੇ ਤਾਂ ਆ ਹੈ ਤੁਸੀਂ ਮੈਂ ਤੈਨੂੰ ਇਹ ਕਹਿਣਾ ਵੱਡਾ ਤੇ ਸਿਆਣਾ ਬਣ ਅਕਲ ਸਿੱਖ ਇਹਦਾ ਵੀ ਹੁਣ ਕੋਈ ਵਿਆਹ ਸ਼ਿਆ ਕਰਨਾ ਹੈ ਤੂੰ ਬਸ ਕਰਵਾ ਕੇ ਤੇ ਮੈਂ ਵੀ ਸਾਰੇ ਕੰਮ ਮੁੱਕ ਗਏ ਨੇ अम्मा हेत मैनू दल दस दमे उठींदा है हाथ च ताना ते देस बिदाना ओ एनु जो मैं आज परना छड्डा बलते ओ सायो इदे विच छरते सलादात मैनू ही चरने पवणे नहीं मैं उन कमा के खवा ले संग्या अच्छा ओनु तमा ते थवैना ते तल्लू वारी तेनु सप लड़दे पे नहीं भाई पता की है ਹੁਣ ਆ ਕਰ ਮੈਂ ਨਾਮ ਗਿਆ ਪਾਣੀ ਦਵਾ ਮੈਂ ਹਾਂ ਜ਼ਮੀਨਾਂ ਦਾ ਸਾਰਾ ਮੈਂ ਨਹੀਂ ਹੁਣ ਕਰੇਂਦਾ ਹੁੰਦਾ ਤੇ ਤੇਰੀ ਕੀ ਮਰਜ਼ੀ ਕਿ ਨਹੀਂ ਕਰਨਾ ਹੁਣ ਅੰਮਾ ਮੈਨੂੰ ਸੋਚਣ ਦਾ ਮੌਕਾ ਤਾਂ ਦੇ ਹਿੱਤੇ ਵਾਰੀ ਮਾਲੂਮ ਹੁੰਦਾ ਫਾਸੀ ਦੇ ਫੰਦੇ ਤੇ ਚੜਾ ਤੇ ਮੈਨੂੰ ਲੜਦਾ ਮਾਂ ਨੂੰ ਤਾਲੇ ਥਲੇ ਹੁਣ ਇੱਕੋ ਜਿਹੇ ਡੇ ਖੋਤੇ ਆ ਭਾਈ ਜਿਉਂਦੇ ਆਪਣੇ ਪੁੱਤਰ ਨੂੰ ਟਾਈਮ ਨਾਲ ਵਿਆਹਣਾ ਤੇਰੀਆਂ ਤੇ ਟੇਕ ਚੱਲੀਆਂ ਭਾਈ ਮੁੱਕਦੀਆਂ ਹੀ ਨਹੀਂ ਅੰਮਾ ਸੋਣੀ ਹਿੱਥ ਨਿੱਤਾ ਜੇ ਆਤਮ ਹੋਰ ਵੀ ਤਾਰ ਜਿਵੇਂ ਪੁੱਤਰ ਦਾ ਧਿਆਨ ਨਹੀਂ ਨਾ ਵੀ ਹੁਣ ਬੁੱਢੜਾ ਹੁੰਦਾ ਪਿਆ ਇਹਨੂੰ ਪਰਨਾਵਾ ਇਹਨੂੰ ਨਾਈਆਂ ਦੀ ਦੁਕਾਨ ਤੇ ਲੈ ਜਾ ਇਹਦੇ ਨਿੱਤੇ ਨਿੱਤੇ ਵਾਲ ਹੀ ਟਟਾ ਛੱਡ ਨਹੀਂ ਬੜੇ ਸੋਹਣੇ ਸਾਰੀ ਜ਼ਿੰਦਗੀ ਭਾਈ ਤੁਸੀਂ ਮੇਰੇ ਵਾਲਾਂ ਦੇ ਪਿੱਛੇ ਪੈ ਰਿਹਾ ਅੱਛਾ ਇਹ ਲਈ ਮੇਰੀ ਸ਼ਾਦੀ ਦੀ ਗੱਲ ਆਉਂਦੀ ਵਿੱਚ ਵਾਲ ਆ ਹੁਣ ਮੇਰਾ ਹੋਰ ਦੇ ਲੰਮਾ ਬਣਿਆ ਥਲਾ ਇਹਦੇ ਵਾਲਾਂ ਦੀ ਮੈਂ ਮੰਜੀ ਦੀ ਡਾਵੇਂ ਨਾ ਬਣਵਾ ਛੱਡਾਂ ਰੰਦੀਲ ਮੰਜੀ ਮੇਰੀ ਜਿਹੜੀ ਬੰਨੀ ਪਈ ਉਹ ਗਾ ਤੇ ਤੈਨੂੰ ਵਾਲ ਨਜ਼ਰ ਆਉਂਦੇ ਨੇ ਤੇ ਤੂੰ ਜਿਹੜੇ ਜੋੜੇ ਲਾ ਕੇ ਬਹਿ ਰਹਿਣਾ ਰੋਜ਼ ਦੇ ਆਂ ਮੈਂ ਕਹਿਣਾ ਇਹਨਾਂ ਗੱਲ ਹਾਸੇ ਗੱਲ ਸੱਚਣੀ ਅੱਛਾ ਤੇ ਮੈਂ ਸ਼ਾਦੀ ਦੀ ਗੱਲ ਨਹੀਂ ਯਾਰ ਸੋਚੇਨਾ ਇਹ ਦੱਸੋ ਤਿਦੇ ਹੀ ਆਪਣਾ ਆਪ ਸੋਚੀ ਬਣਾ ਜਾਂ ਅਸਾਂ ਸੋਚਾਂ ਤੁਸਾਂ ਸੋਚਣਾ ਮੈਂ ਚੰਗਾ ਲੱਗਦਾ ਆਪ ਸੋਚਣ ਲੱਗੇ ਚਲੋ ਠੀਕ ਅਸੀਂ ਸਲਾਹ ਤਰੇਨੇ ਆਂ ਇੱਕ ਘਰ ਮੈਂ ਸੁਣਿਆ ਹੈ ਅੱਛਾ
मां केड़ा मर गई है मियां बीवी चाचा मामा यार नहीं आहो उन्हें देखार सुना है एक रिश्ता बैठा मोहम्मद यार हाल जी चंगा बंदा है अच्छा चलो तुसी जाओ असी मुर्दान दसे ने आ अपना धरती डाल मैं तेन दसे ना सोचते भाई घर की गल सुन मांगा छोड़ पर गल करे बंदा अद्धे पिछे दूए करे मेरे बिरा मेरी मां के सामने तू मैं हुड़ता तेरी जद नियार बनती रहे सारे सामने तां तू खलो हूं मेरी तन थोल ते दल सुन तेरा दिल तो नहीं आंदा भी महल होवे तोठी होवे बंदले तारा होवे अल्हम्दुलिल्लाह ठीक है घर च आ गई ना हिस्सा लेना सी तो नहीं सुन लेना उतो अताल दा पर्दा थोल बट जे ओ मैं तेरे वास्ते गुलाम शबीर दे हिस्से च मैं ताशा इनू देवणी साडा चाचा हो सी ओदा नाम गुलाम शबीर रखसा ठीक है तेरे नाल भी दाल तरे ते आथी भाई ओदे नाल तर हाला ठीक है मैं थारन बाद ओला नु कामना पहले ते मैं तने गल करू आ भाईओ दुआ ना आमन चाचा नहीं है दुआ हां आमन यार ओदे ऊपर नहीं होना चांदा ओदे पर नहीं होना चांदा ओ सारी पगड़ी मेरे सिर ते वली खला ते मैं ओन पर ना के मैं आप ते पता पुत्रा आ रस नु रखा आज ते गेर ओ पगड़ी तेरे सिर ते रखी छला हां ते मेरा मैं मरदे आ जेड़ा तेरे सिर दा ताज तेरे सिर ते पगड़ी रही ना रही दा के फायदा अच्छा हां सही चलो ठीक है सुची नहीं है पर तू भी ना दलना तो दौर तार हां मैं करेंदी पई तो मैं तना दी पई वे उन पर नामना मैं आप सुधा अपना थला पर ना के ता जिथे दे लव जे तो महल च मैं बावना ऐ तू भी तो जा के मैं किना पखिया च बावना ऐ तने तो माया सुनावा हां दिल दे विच माया ही फुटदा है हां पोट के कड्डे बाहर काट ओ रस्सी वाण दी वट्टी ओई ए रस्सी वाण दी वट्टी ओई ए मन या ना मल ढोला ओ तेरी निया तुते सट्टी ओई ए चल भाजे हुन नर दल टोर करी आवाज दे बाहर मुलक सारा बेहोश हो गयो हुन हेलो अम्मी नाल भी गल करता रो मन आ मैं तो इस दलों तू हैरान ते परेशान होया थला ए दे सिर ते पदड़ी होई ते मेरा नाम ही थोई नहीं कमाल है भाई रोटी खादी जी अबू खादी अबू इत एक छपरी बना के दे छवा गर्मी एडी है बिजली होंगी कोई नहीं हाँ। सारा सारा दे बंदा जलील इतने तड़कते होंदा रहा है ना अंदर बाहर सगींदा है मां पोतरे तो एक दो घर को लकड़ी मंगी आनो जी हां ओ छोरा नु आख सामने जाके चाल हम तो चमदी है पोतर ना आनो सही हो गया छपरी बनी ना आई तो नहीं मेरा पोतरे बेवा होंदा पता ते बिरा किदा गए ने पता नहीं किदा बाहर निकलन मैं तो को नहीं पता हला पूछ रहा हां जी अबू अबू तो आनी बड़ा मेरी तो ख्याई होंदी ओसे
ਇਹ ਘੱਟੀ ਕੱਟੀ ਬੈਠੀਆਂ ਬੂਹੇ ਤੇ ਤੇ ਜ਼ਹਿਰੀ ਗੱਲ ਮੇਰੀ ਵੀ ਭਰਜਾਈ ਨੂੰ ਖਿਦਮਤ ਕਰਨੀ ਪੈਂਦੀ ਹੈ। ਤੋਬਾ ਤੋਬਾ ਕੀਤੀ ਕਾਲ ਮੇਰਾ ਪੋਤਰੋ ਇਹ ਗੱਲਾਂ ਨਾ ਕੀਤੀਆ ਕਰ ਤੇਰਾ ਬਾਹਰ ਦੀਆਂ ਦੇ ਬਾਹਰ ਵੀ ਕਦੀ ਹੋਏ ਨਾ ਕਮਰੇ ਦੁੱਪ ਤੇ ਮੰਜੀ ਗੱਤੀ ਬੈਠੇ ਥੋੜੀ ਜਿਹੀ ਛਾਂ ਤੇ ਕਰ ਲਓ ਕੀ ਪੋਤ ਪਰ ਹੈ ਬੂ ਹੈ ਮੈਂ ਕਿ ਛਾਂ ਤੇ ਮੰਜੀ ਗਤਾ ਛੱਡੋ ਅੱਜ ਨੇ ਆ ਲਿਆ ਅੱਜ ਤੋਂ ਇਹ ਗੱਲ ਕੀਤੀ ਪੋਤਰ ਅਗਰ ਤੂੰ ਇਹ ਗੱਲ ਨਾ ਕਰੀ ਮੈਂ ਤੂੰ ਸਾਡੇ ਉੱਤੇ ਬਾਹਰ ਜਾਂ ਭਰਜਾਈ ਦੇ ਉੱਤੇ ਹੈ ਉਹ ਕਿਸੇ ਕਿਸਮ ਦੀ ਕਈ ਗੱਲ ਕਰੇਂਦੀ ਹੈ जवाब दे के वग गए के थोड़ी छेर लंगड़ी है दुनिया ते भले मानस लोग चले गए जेड़े तर्स करें दे जिस औरत नू रिस्पेक्ट या इज्जत दें दे तिरवंजा वाली मामी आखी खला अगले नू सच दस्या तो ना ठीक है नहीं पढ़ता चंगा ही पढ़ता चंगा अपने जगह ते सच्चे हो मैनू पता है ਵਧੀਆ ਬੂਹੇ ਤੇ ਬੈਠੇ ਹੋਵੇ ਤਾਂ ਕਿਤਨੇ ਬਾਹਰ ਆਉਂਦੇ ਪਿਓ ਦੇ ਸਿਰ ਦੇ ਉੱਤੇ ਸਮਝ ਆ ਗਈ ਅੱਬੂ ਜਿਹੜਾ ਇਹ ਦੌਰ ਜਾ ਰਿਹਾ ਹੈ ਨਾ ਹਾਂ ਮੈਨੂੰ ਪਤਾ ਹੈ ਤੁਸੀਂ ਇੱਕ ਬੱਕਰੀ ਵੀ ਲੈਣ ਜਾਓ ਨਾ ਤੇ ਉਹਨੂੰ ਵੀ ਪਹਿਲੇ ਟੋਰ ਕੇ ਵੇਖ ਦਿਓ ਕਿ ਇਹਦੀਆਂ ਟੰਗਾਂ ਤਾਂ ਨਹੀਂ ਅੜਦੀਆਂ ਆਪਸ ਵਿੱਚ ਹੈ ਤੇ ਜਦੋਂ ਕਿਸੇ ਆਪਣੇ ਘਰ ਦੇ ਵਿੱਚ ਇੱਕ ਇੱਜ਼ਤ ਕਿਸੇ ਦੀ ਲੈ ਕੇ ਜਾਣੀ ਇੱਕ ਦੀ ਪਰਨਾ ਕੇ ਲੈ ਜਾਣੀ ਨਾ ਹੈ ਉਹ ਕਿਵੇਂ ਨਾ ਮੈਨੂੰ ਵੇਖੇ ਜਾਂ ਕਿਵੇਂ ਨਾ ਉਹ ਪਹਿਲਾ ਰਿਵਾਜ ਹੀ ਹੈ ਜੀ ਚਾਹ ਲੈ ਕੇ ਆ ਪਹਿਲੇ ਇਹਨਾਂ ਦੇ ਅੱਗੇ ਚਾਹ ਪੇਸ਼ ਕਰ ਕਿਆ ਟੁਰਦੀ ਕਿਵੇਂ ਇਹਦੀ ਚਾਲ ਕਿਵੇਂ ਮੋੜ ਆਖਣਾ ਮੇਰਾ ਪੁੱਤਰ ਕੁਛ ਮੂੰਹ ਨਾਲ ਬੋਲਣਾ ਕਿ ਬੋਲ ਹੀ ਸਕਦੀ ਜਾਂ ਗੂੰਗੀ ਏ ਬਾਜੀ ਅਜੇ ਵੀ ਲੋਕ ਜ਼ਿੰਦਾ ਹਨ ਇਸ ਦੁਨੀਆ ਤੇ ਬਾਈ ਨਾ ਇਹਨੇ ਮੇਰਾ ਦਿਲ ਨਾ ਪਰੇਸ਼ਾਨ ਕੀਤਾ ਸਾਡੀ ਬਹਿਨ ਐਸਾ ਕਦੀ ਤੇ ਨਾ ਮਾਨ ਦਿੱਤਾ ਅਸੀਂ ਤੇ ਇੱਜ਼ਤ ਕਰੇਨੇ ਆ ਤੈਨ ਕਦੀ ਕਿਸੇ ਕਿਸਮ ਦਾ ਦੁੱਖ ਨਹੀਂ ਦਿੱਤਾ ਤੂੰ ਮੋੜ ਸਾ ਤੇ ਨਾਰਾਜ਼ ਨਾ ਚੰਗੇ ਹੋ ਤੁਸੀਂ ਬਿਰਾਓ ਕਿ ਵੀ ਮੈਨੂੰ ਤੁਸੀਂ ਪਿਆ ਦਿਓ ਕਿਸੇ ਤੇਰੀ ਇੱਜ਼ਤ ਕਰੇਨੇ ਵੀ ਆਸਾਨ ਕਰੇਂਦੇ ਹੋ ਬਈ ਤੁਸੀਂ 24 ਘੰਟੇ ਤੇ ਬਿਰਾਓ ਕੋਈ ਤਾਂ ਅੱਛਾ ਤੂੰ ਪਰੇਸ਼ਾਨ ਨਾ ਹੋ ਅੱਲਾ ਚੰਗੇ ਕੋਈ ਤਾਂ ਕੋਈ ਤਾਂ ਐਸਾ ਬੰਦਾ ਵੀ ਹੋ ਸੀ ਜਿਹਨੂੰ ਸਿਰਫ ਤੂੰ ਪਸੰਦ ਹੋ ਸੀ ਉਹ ਤੇਰਾ ਬਾਜ ਨਾ ਦੇ ਸੀ ਇਸ ਦੁਨੀਆ ਤੇ ਤੂੰ ਹੋਸੀ ਕੋਈ ਵੀ ਅਲੀ ਖਾਨ ਖਾਬ ਵੇਖਣ ਚ ਕੋਈ ਪਾਬੰਦੀ ਨਹੀਂ ਰਾਜ ਕੇ ਵੇਖੋ ਤੁਸੀਂ ਮੇਰੀ ਬੈਠ ਸਾਨੂੰ ਪਤਾ ਕਿਉਂ ਨੇ ਜ਼ਿਹਨ ਚ ਰੱਖ ਦੇ ਕੇ ਕੱਢ ਦਿਓ ਸ਼ਾਦੀ ਕਿ ਮੈਨੂੰ ਘਰ ਟੁੱਕਰ ਨਹੀਂ ਦੇ ਸਕਦੇ ਨਹੀਂ ਇਹ ਮੇਰੀ ਗੱਲ ਹੀ ਕੋਈ ਨਹੀਂ ਹੈ ਲੇਕਿਨ ਮੇਰੀ ਬਹਿਣ ਸਾਡੇ ਉੱਤੇ ਉਹ ਹੁੰਦਾ ਹੈ ਬਈ ਖਾਨਦਾਨ ਦੇ ਵਿੱਚ ਅਗਰ ਠੀਕ ਹੈ ਜਵਾਨ ਬੈਠੀ ਹੋਣਾ ਤਾਂ ਲੋਕ ਗੱਲਾਂ ਕਰਨ ਨੇ ਬਈ ਇਹਨਾਂ ਦੀ ਧੀ ਨੂੰ ਹੁਣ ਤਾਂ ਕੋਈ ਰਿਸ਼ਤਾ ਨਹੀਂ ਲੱਭਿਆ ਯਾ ਨਹੀਂ ਇਹ ਤੈਨੂੰ ਪਤਾ ਹੈ ਪਿਓ ਸਾਡੇ ਨੂੰ ਗੱਲਾਂ ਸੁਣਨ ਨੂੰ ਮਿਲਦੀਆਂ ਜੇ ਕੋਈ ਨੇਕ ਘਰ ਚੰਗਾ ਘਰ ਲੱਭ ਜਾਵੇ ਮੇਰਾ ਪੋਤਰੋ ਉਹ ਤੈਨੂੰ ਕੋਈ ਇਤਰਾਜ਼ ਤਾਂ ਕੋਈ ਨਹੀਂ ਕੋਈ ਗੱਲ ਵੀ ਉਹ ਨਾ ਕਰੇ ਠੀਕ ਹੈ ਮੇਰਾ ਪਿਓ ਤੂੰ ਆਪਣੇ ਖਾਬ ਪੂਰੇ ਕਰ ਹਰ ਵਾਰੀ ਇੱਕ ਨਵੇਂ ਘਰ ਕੋਲੋਂ ਤੇ ਨਵੇਂ ਉਸਾ ਕਿਆ ਟੱਬਰ ਕੋਲੋਂ ਬੇਇੱਜ਼ਤੀ ਕਰਵਾਉਣੀ ਹੁੰਦੀ ਹੈ ਕਰਵਾ ਕੋਈ ਗੱਲ ਨਹੀਂ ਅੱਲਾ ਪਾਕ ਮਾਫੀ ਦੇ ਸੀ ਅਬੂ ਡੋਰ ਬੱਦਲੇ ਛਾਂ ਤੇ ਮੈਂ ਪੁੱਤ ਹਾਂ ਮੈਂ ਪੱਠੇ ਲਿਆ ਕੇ ਸੱਟੇ ਨਾ ਤੇ ਛਾਂ ਤੇ ਅੜਾ ਚਲੋ ਮੈਂ ਉਹ ਲੱਕੜੇ ਮੈਂ ਮੰਗੀਆਂ ਪੁੱਤ ਨੂੰ ਹਾਂ ਤੇ ਉਹ ਇੱਕ ਰੰਦੀ ਵੱਡਾਂ ਚ ਮੈਂ ਵੱਡੀਆਂ ਨਾ ਉਹ ਤਾਂ ਚਾਕ ਪੁੱਤ ਲਾਇਆ ਛਪਰੀ ਬਣਾ ਪਹਿਲੇ ਮੈਂ ਤਾਂ ਨਾ ਪਾਣੀ ਪੀਵਾ ਲਵੀ ਤੁਸੀਂ ਤੇ ਮੈਂ ਰਲ ਕੇ ਜਿਹੜੀ ਚੋਰਾ ਬਾਥਰੂਮ ਨਹੀਂ ਕੱਲੀ ਜਾ ਸਕਦੀ ਉਸ ਕੀ ਕਿਸੇ ਦੇ ਘਰ ਵਸਾਵਣੇ ਮੈਂ ਤੇਰੇ ਨਾਲ ਨਹੀਂ ਮੈਂ ਤੈਨੂੰ ਕੋ ਜਾਣੀ ਆ ਇੱਥੇ ਆ ਬਾ ਤੂੰ ਬਹੁਤ ਚੰਗੀ ਹੈ ਤੇ ਅੱਲਾ ਪਾਕ ਸ਼ਾਲਾ ਤੈਨੂੰ ਇੱਜ਼ਤ ਦੇਵੇ ਤੇ ਇੰਨੀ ਹੀ ਚੰਗੀ ਰਵੇ ਹਾਂ ਲੇਕਿਨ ਕੱਲ ਨੂੰ ਤੇਰੇ ਬੱਚੇ ਹੋ ਜਾਂਦੇ ਤੂੰ ਆਪਣੇ ਘਰ ਬਾਹਰ ਵਾਲੀ ਹੋ ਜਾਸੇ ਤੇ ਮੁੜ ਮੇਰੇ ਦਿਲ 'ਚ ਇਹ ਜਾਸੀ ਕਿ ਸ਼ਾਇਦ ਬਦਲ ਗਈ ਹੈ ਨਾ ਨਹੀਂ ਮੈਂ ਕਦੀ ਵੀ ਨਹੀਂ ਬਦਲਣਾ ਮੈਂ ਪਰੇਸ਼ਾਨ ਹੋ ਅੱਲਾ ਕਿੰਨੇ ਕਸ਼ਮ ਸਰਾਣਾ ਚਾਹੀਦਾ ਮੈਂ ਮੈਂ ਕਹਿ ਰਿਹਾ ਮੈਂ ਬਹੁਤ ਬਹੁਤ ਵੱਡੀ ਆਵਾਂ ਲੱਕੇੜ ਤੇ ਤੂੰ ਜੱਟ ਨੂੰ ਲੰਮੀ ਪਾਇਆ ਰੋ ਤੇ ਜਿਹੜੀ ਗੱਲਾਂ ਨਾ ਸੋਚੀਆਂ ਕਰ ਮੇਰਾ ਪੁੱਤ ਹੁਣ ਮੈਂ ਤੈਨੂੰ ਮੋੜ ਮੋੜ ਆਂਦਾ ਪਿਆ जोड़ छे सारे पीतल दे बांडे उन्होंने उत्ते लगी पई कलवां सारी मांज सोहनी तरह मांज के अखबारू कोई साधला सवानी नाल नहीं नहीं मैं आप ही मांज नहीं हो ते पता नहीं दो नांदियां भी हैं कि नहीं मैं आप ही धो एक तो तेरे वहम जेड़े ना पता नहीं नांदियां कि नहीं नांदियां कमाल करे नहीं है तुम्हें चीजा दी की मनिया दी अल्लाह सोने मेरे जींदियां जींदियां कुछ चंगी नू ते सोनी दे करमा दी मेरे पुत्र दे नाल आई मना जोड़ी पुबे की आ जमीन नु मनाना खैर ते आया किथे चला ने को अम्मी जी वालेकुम अस्सलाम बे ਮੈਂ ਨਾਲ ਵੀ ਹਮਸਾਈ ਦੇ ਘਰ ਗਈ ਸੀ ਵਿਚਾਰੀ ਠੀਕ ਨਹੀਂ ਸੀ ਤੇ
ਉਹ ਕਿੱਥੇ ਵਾਲੇ ਬੰਦੇ ਵੀ ਆਦਨ ਬਿਓ ਠੀਕ ਨਹੀਂ ਹਾਂ ਵਿਚਾਰੀ ਬੜੀ ਬਿਮਾਰ ਹੈ ਅੱਛਾ ਬਿਮਾਰ ਹੈ ਜੀ ਅੱਛਾ ਹੁਣ ਅਮੀ ਇਹਨੇ ਪੈ ਮੈਂ ਮੀਟਿੰਗ ਛਟੀਆਂ ਵੀ ਲਾ ਲਈਆਂ ਨੋ ਤੇ ਪੁੱਤ ਸੋਚੇ ਵੀ ਮਾਰ ਲੈਣ ਵੇੜੇ ਦੇ ਸਾਰੇ ਠੀਕ ਹੈ ਨਾ ਹੁਣ ਅਮੀ ਜੀ ਗੱਲ ਇੱਕ ਘਰ ਤੋਂ ਚੋਣ ਸੰਭਿਆ ਸੂਤਰਿਆ ਪਿਆ ਮੇਰਾ ਦਿਲ ਇਹ ਹੈ ਵੀ ਹੁਣ ਅਮੀ ਜੀ ਮੇਰੀ ਗੱਲ ਮੰਨੋ ਅਗਰ ਆਖੋ ਤਾਂ ਤੁਹਾਡੀ ਮਿਹਨਤ ਕਰੇਨੀ ਹੈ ਹਾਂ ਮੇਰਾ ਦੇਵਰ ਵੀ ਹੈ ਮੇਰਾ ਪੁੱਤਰ ਵੀ ਹੈ ਅੱਛਾ ਉਹ ਹੀ ਗੱਲ ਵਿਆਹ ਲਈ ਤੇ ਮੈਂ ਤੁਹਾਡਾ ਹੀ ਵੇਟ ਕਰਨੀ ਆ ਮੇਰੇ ਧੀਆਂ ਪੁੱਤਰ ਮੂੰਹ ਬੋਲ ਕੇ ਮੈਨੂੰ ਵੀ ਲੈ ਕੇ ਟੁਰਨ ਵੀ ਚੱਲ ਚੱਲ ਗਏ ਮੈਂ ਪਤਾ ਕਰਾ ਲਿਆ ਮਾਮਾ ਯਾਰ ਦੇ ਘਰ ਇੱਕ ਰਿਸ਼ਤਾ ਬੈਠਾ ਉਧਰ ਹੀ ਜਾਵਾਂਗੇ ਪੁੱਤਰ ਹਾਂ ਚਲੋ ਆ ਵੈਂਦਾ ਹੈ ਰੋਲਾ ਭਾਈ ਦਾ ਹੈ ਭਾਈ ਨੂੰ ਮੈਂ ਜਿੰਨੀ ਮੇਰੀ ਵਿਆਹ ਦਾ ਹੋਗਾ ਹੁਣ ਮੈਂ ਸੁਣਿਆ ਆਖਿਆ ਉਹਦੀ ਸੋਚ ਵੇਖਣ ਦੇ ਉਹ ਭਾਈ ਆਣਾ ਪੈਰ ਸੱਟੇ ਵਾਲ ਕਟਾ ਲਾ ਇਹ ਸ਼ਾਦੀ ਗੱਲ ਵਾਲ ਕਟਾ ਲਾ ਇੰਜ ਕਰ ਲੈ ਇੰਜ ਕਰ ਕੱਲ ਨੂੰ ਇਹ ਨਾ ਕਵੇ ਕਿ ਮਾਂ ਆਪਣੇ ਮੂੰਹ ਸੇ ਟੁਰ ਪਈ ਹੈ ਮੈਨੂੰ ਨੀ ਅੱਗੇ ਲਾਇਆ ਵੱਡਾ ਪੁੱਤਰ ਹੈ ਕੁਛ ਸੋਚਣਾ ਚਾਹੀਦਾ ਅੰਮੀ ਹੁਣ ਮੁੜ ਤੁਸੀਂ ਇਹਨੂੰ ਸਮਝਾਉਣਾ ਮੈਂ ਸਮਝਾਇਆ ਹੈ ਹੁਣ ਉਹ ਤਾਂ ਫਰਜ਼ ਅਦਾ ਕਰਨਾ ਸਾਡਾ ਹੱਕ ਬਣਦਾ ਸਾਡਾ ਪੋਤਰੇ ਹੋ ਤੁਸੀਂ ਮੈਨੂੰ ਇਹ ਗੱਲ ਦੱਸੋ ਮੈਂ ਜੋ ਧੰਮੀ ਨਿਥਲਿਆ ਮੂੰਹ ਤੇ ਸਿਰ ਦੁਫਾਰੀ ਮੈਂ ਧਰ ਆਇਆ ਤਿਸੇ ਪਾਣੀ ਦਾ ਧੋਟ ਮੈਥੋਂ ਪੁੱਛਿਆ ਆਲਾ ਪਾਣੀ ਪੀਵਣੇ ਹੈ ਪਾਣੀ ਪੀਵਣੇ ਭਾਈ ਮੈਂ ਪਾਣੀ ਲੈ ਆਉਂਦਾ ਤੇਰੀ ਮੈਂ ਮਿਹਨਤ ਕੀਤੀ ਆਈ ਮੈਂ ਤੈਨੂੰ ਪਤਾ ਨਾ ਮੈਂ ਆਖਿਆ ਕੋਈ ਉਹਨੇ ਹੋਰ ਭਰਾ ਨਾ ਮੇਰਾ ਆਖਾ ਸੱਟਿਆ ਕਰ ਉਹ ਸਾਡਾ ਹੱਕ ਬਣਦਾ ਪਤਾ ਲੱਗਾ ਹੀ ਨਹੀਂ ਜਾਂ ਫਿਰ ਉਹਨੇ ਨਿੱਕੇ ਭਰਾ ਚਾਟਾ ਮਾਰੀਆਂ ਮੈਂ ਕਦੀ ਉਹ ਜੀ ਕਾ ਹਰਕਤ ਕੀਤੀ ਨਹੀਂ ਪੁੱਤਰ ਵੱਡਾ ਭਰਾ ਹੈ ਉਹ ਪਿਆ ਦਾ ਨਾ ਮੈਂ ਤੇ ਮਾਰ ਲਈਆਂ ਜੀ ਹੈ ਜੀ ਨਿੱਕੇ ਭਰਾ ਤੇ ਮਾਰ ਮਾਰ ਨਹੀਂ ਕੀ ਕਰਨਾ ਅੱਲਾ ਮਾਫੀ ਤੋਂ ਭਰਾ ਤੇ ਕਿਆਮਤ ਦੀਆਂ ਨਿਸ਼ਾਨੀਆਂ ਨੇ ਕਿਆਮਤ ਦੀਆਂ ਨਿਸ਼ਾਨੀਆਂ ਨਹੀਂ ਕਿਆਮਤ ਨਹੀਂ ਹੁੰਦੀ ਹੁੰਦੀ ਨਿੱਕਿਆਂ ਦਾ ਵੀ ਵੱਡਾ ਭਰਾ ਹੁੰਦੀ ਉਹਨ ਪਟਨਿੰਦਾ ਨਾ ਪਿਆ ਉਹਦੀ ਕਾ ਗੱਲ ਨਾ ਮੰਨਦਾ ਮੇਰਾ ਦਿਲ ਰਿਸ਼ਤਾ ਤੁਹਾਡੀ ਵੀ ਲਿਆ ਰੱਖੀ ਤੇ ਸੋਟੇ ਵੀ ਲਿਆ ਰੱਖੇ ਇਸ ਦਾ ਮਤਲਬ ਇਹ ਤਲੂ ਦੇ ਇੰਤਜ਼ਾਮ ਵਿੱਚ ਹੋਇਆ ਥਲੇ ਇਹ ਗੱਲ ਨਹੀਂ ਇਹ ਜਿਹੜੇ ਹਥਿਆਰ ਨੇ ਲੋੜ ਪੈ ਹੀ ਜਾਂਦੀ ਗੇ ਲੜਾਈ ਝਗੜਾ ਹੋ ਹੀ ਜਾਂਦਾ ਪੱਖਾ ਚਾਹ ਦੇ ਮੇਰਾ ਬਹੁ ਗਰਮੀ ਹੈ ਪਤਾ ਨੀ ਬੇੜਾ ਬੋਲੇ ਬਿਜਲੀ ਵਾਲਿਆਂ ਦਾ ਉਹਨਾਂ ਮੁੰਡ ਬਿਜਲੀ ਕਾਏ ਨੀ ਹੁਣ ਤੱਕ ਗੱਲੀ ਗਰਮੀ ਤੇ ਜਾਨ ਪਈ ਨਿਕਲਦੀ ਹੈ ਤਾਂ ਕੋਈ ਤੇਰਾ ਅਲਟਰਾਸਾਊਂਡ ਨਾ ਆਈ ਹਲਾ ਬਾਜੀ ਤੇਰੇ ਨਾਲ ਗੱਲ ਕਰਨਾ ਕਰਾਂ ਤੇਰੇ ਨਾਲ ਗੱਲ ਖੈਰ ਹੈ ਭਰਜਾਈ ਬੋਲ ਕੀ ਗੱਲ ਮੈਂ ਜਦੋਂ ਦੀ ਪਰਨੀ ਕੇ ਆਈ ਹੋਈ ਹਾਂ ਤੇਰੀ ਲੱਤ ਮੈਂ ਐਵੇਂ ਵੇਂਦੀ ਪਈ ਹਾਂ ਮੇਰਾ ਦਿਲ ਨਹੀਂ ਕਰਦਾ ਮੈਂ ਤੇਰੇ ਕੋਲ ਪੁੱਛਾਂ ਬਈ ਤੇਰਾ ਦਿਲ ਨਾ ਟੁੱਟ ਜਾਵੇ ਜੇ ਤੂੰ ਮੈਨੂੰ ਦੱਸ ਕੇ ਤੇਰੀ ਲੱਤ ਨੂੰ ਕੀ ਹੋਇਆ ਭਰਜਾਈ ਜਿਹੜਾ ਹੈ ਉਹ ਤਾਂ ਸਾਹਮਣੇ ਤੇਰੇ ਸੇ ਦਿਲ ਟੁੱਟਣ ਜਾਂ ਨਾ ਟੁੱਟਣ ਵਾਲੀ ਕਿਹੜੀ ਗੱਲ ਹੈ ਬਈ ਤੂੰ ਰੋਣ ਨਾ ਲੱਗ ਪਵੇਂ ਬਈ ਕਿਵੇਂ ਦੀ ਤੂੰ ਗੱਲ ਕੀਤੀ ਹੈ ਵੇਖ ਜਿਹੜੇ ਹੁੰਦੇ ਨਾ ਅੱਲਾ ਦੇ ਬਾਹਰ ਚਵਾਏ ਉਹ ਬੜੇ ਸੌਖੇ ਹੁੰਦੇ ਨੇ ਠੀਕ ਹੈ ਇਹ ਖੁਦਾਉਂ ਹੋਇਆ ਬਸ ਮਜਬੂਰੀ ਉਸ ਆਖਿਆ ਹੁਣ ਮੇਰੇ ਕੋਲ ਸਹਿਣ ਜਾਂ ਬਰਦਾਸ਼ਤ ਕਰਾਂ ਤੋਂ ਇਲਾਵਾ ਕਿਹੜਾ ਹੱਲ ਹੈ ਇਹ ਗੱਲ ਇਹ ਵਰਜਾਈ ਬਿਆ ਸਾਡਾ ਦਰਵਾਜ਼ਾ ਹੈ ਲੱਕੜ ਦਾ ਤੇ ਬਾਹਰੋਂ ਇਹ ਵੱਜਦੀ ਆਉਂਦੀਆਂ ਇਹ ਹੁਣ ਹੋ ਗਏ ਕੋਈ ਪੰਜ ਸੱਤ ਸਾਲ ਹੋ ਗਏ ਨਾ ਨਾ ਪੰਜ ਸੱਤ ਸਾਲ ਤੋਂ ਇੰਨੇ ਬਾਹਰ ਵੱਜਦੀ ਆਉਂਦੀ ਆਉਂਦੇ ਇੱਥੇ ਦਰਵਾਜ਼ੇ ਦੇ ਵਿੱਚ ਨਾ ਪੈਰ ਦਾ ਜਿਹੜਾ ਨਹੁੰ ਉਹ ਲੱਗਾ ਉਹ ਜਿਸ ਵੇਲੇ ਨਹੁੰ ਲੱਗਾ ਨਾ ਮੇਰਾ ਤੇ ਉਹ ਉੱਤੋਂ ਸਾਰਾ ਪਟੀ ਗਿਆ
ਉਹ ਪੱਟੀ ਛੱਟੀ ਕਰਾਂਦੇ ਰਹੇ ਸੇ ਕਰਾਂਦੇ ਰਹੇ ਸੇ ਆਸਤੇ ਆਸਤੇ ਉਹ ਪੈਰ ਦਾ ਅੰਗੂਠਾ ਜਿਹੜਾ ਉਹ ਗਲ ਗਿਆ ਹਾਏ ਉਹ ਡਾਕਟਰਾਂ ਆਖਿਆ ਵੀ ਅੰਗੂਠਾ ਕਟਾਉਣਾ ਪਊ ਸੇ ਮੋੜ ਅਸੀਂ ਜਾ ਕੇ ਅੰਗੂਠਾ ਕਟਾ ਛੱਡਿਆ ਉਹਨੂੰ ਜਿਸਲੇ ਕਟਾ ਰਹੇ ਸੀ ਉਹ ਅੱਗਾ ਅੱਗਾ ਜਿਹੜੀ ਲੱਤ ਨਾ ਉਸ ਦੇ ਵਿੱਚ ਨੀਲਕ ਦਾਗ ਗਈ ਜਿਸਲੇ ਨੀਲਕ ਦਾਗ ਗਈ ਮੁੜੂ ਨਾਬੇ ਮੇਰੇ ਨਾਲ ਗੱਲ ਕੀਤੀ ਸੀ ਉਹਦਾ ਪਿਓ ਮੇਰਾ ਅੱਲਾ ਜ਼ਿੰਦਗੀ ਕਰੋ ਸੀ ਬੜਾ ਹੋਇਆ ਦੂਸਰਾ ਪਰੇਸ਼ਾਨ ਬਈ ਉਹਨਾਂ ਆਖਿਆ ਵੀ ਲੱਤ ਹੀ ਕਟਾਉਣੀ ਪੈਂਦੀ ਹੈ ਪਿਓ ਮੇਰਾ ਤਾਂ ਡਰ ਗਿਆ ਸਾਖਿਆ ਨਹੀਂ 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 ਇਹ ਕਿਵੇਂ ਹੋ ਸਕਦਾ ਬਈ ਮੇਰੀ ਦੀਦੀ ਲੱਤ ਕਟੀ ਗਈ ਤਾਂ ਬੱਜ ਲੱਗ ਜਾ ਸੀ ਉਹਨਾਂ ਆਖਿਆ ਵੀ ਅਗਰ ਹੋ ਅੱਗਾ ਅੱਗੇ ਵਧੀ ਨਾ ਤਾਂ ਜਾਨ ਨੂੰ ਵੀ ਖਤਰਾ ਬਸ ਮੇਰਾ ਪਿਓ ਮੁੜ ਦਿਲ ਤੇ ਹੱਥ ਰੱਖ ਕੇ ਉਸ ਮੇਰੇ ਨਾਲ ਸਲਾਹ ਕੀਤੀ ਉਸ ਆਖਿਆ ਮੇਰੀ ਦੀ ਤੂੰ ਕੇ ਆਨੀ ਹੈ ਮੈਂ ਆਖਿਆ ਅਬੂ ਮੈਨੂੰ ਕੋਈ ਇਤਰਾਜ਼ ਨਹੀਂ ਅਗਰ ਇਨ ਜਾਨ ਬਚਦੀ ਤੈਨੂੰ ਪਤਾ ਜਿੰਦ ਜੀਵਨ ਮੰਗਦੀ ਹੈ ਮੈਂ ਆਖਿਆ ਜਾਨ ਬਚਦੀ ਹੈ ਤਾਂ ਖੈਰ ਹੈ ਪਿਛਲੀ ਜ਼ਿੰਦਗੀ ਮੰਜੀ ਤਾਂ ਗੁਜ਼ਰ ਜਾ ਸੀ ਕੋਈ ਗੱਲ ਨਹੀਂ ਉਹਨਾਂ ਤਾਂ ਬਿਲਕੁਲ ਆਖਿਆ ਬਈ ਤੂੰ ਮੁੱਢੂ ਹੋ ਸਕਦਾ ਵਧਣੀ ਪੈ ਜਾਵੇ ਲੇਕਿਨ ਖੁਦਾ ਦਾ ਸ਼ੁਕਰ ਅਦਾ ਕਰੇਨੀ ਉਹ ਮੁੜ ਇੱਥੋਂ ਕਟਾਈ ਨਾ ਇਸ ਜਾ ਤੋਂ ਤੇ ਉਹ ਇਤਨੀ ਜਿਹੜੀ ਹੈ ਉਹ ਮੁੜ ਪਿਛਲੀ ਜਿਹੜੀ ਲੱਤ ਤੋਂ ਠੀਕ ਹੋ ਗਈ ਸ਼ੁਕਰ ਹੈ ਬਈ ਇਤਨੇ ਕੁ ਜੋਗੀ ਹਾਂ ਬਈ ਕੋਈ ਤੁਰ ਲੈਂਦੀ ਹਾਂ ਜਾਂ ਇਤਨੇ ਕੁ ਜੋਗੀ ਹਾਂ ਤੇ ਕੋਈ ਨੀ ਭਰਜਾਈ ਬੁਰਾ ਲੱਗਣ ਵਾਲੀ ਕਿਹੜੀ ਗੱਲ ਹੈ ਮੈਂ ਮੋੜ ਵੀ ਤੇਰੇ ਕੋ ਮਾਜ਼ਰ ਚਾਹਨੇ ਵੀ ਗੁੱਸਾ ਲੱਗਾ ਹੋਵੇ ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਆਹ ਬਾਬਾ ਆਇਆ ਮੈਂ ਬਹੁ ਅਬੂ ਇਤਨੇ ਕੋ ਮੈਂ ਨਾ ਮੋੜ ਲੱਸੀ ਛੱਡੀ ਕਰੀ ਲਿਆਵਾਂ ਹਾਂ ਅੱਛਾ ਜਾ ਮੇਰਾ ਪੁੱਤ ਕੋਈ ਨਹੀਂ ਲਈਆ ਤੁਸੀਂ ਜੀ ਬਿਸਮਿਲਾ ਆ ਜਾਓ ਹੁਣ ਇੰਜ ਆਏ ਮੇਰਾ ਪੁੱਤ ਆਇਆ ਵੇਖੀ ਮੇਰੇ ਬੁੱਢਾ ਪਿਓ ਆ ਤੇਰਾ ਮੈਨੂੰ ਮਤਲਬ ਪਰਨਾ ਕੇ ਜਦੋਂ ਭੱਲਾ ਜਾਣਾ ਇਹਨੂੰ ਨਾ ਵੇਖਣਾ ਨਹੀਂ ਕਿ ਲੂ ਲਈ ਗਿਆ ਇੱਕ ਲੱਤ ਕਾਈ ਉਹ ਬਾਅਦ ਦੀ ਗੱਲ ਹੈ ਬਾਅਦ ਦੀ ਗੱਲ ਹੈ ਮੇਰਾ ਬਹੁਤ ਇੱਕ ਵਾਰੀ ਫਰਾਤਾ ਦਾ ਹੁੰਦਾ ਨਾ ਪਿਓ ਦਾ ਛੋਟੀ ਛੋਟੀ ਦਾੜੀਆਂ ਨੂੰ ਵੇਖ ਮੇਰੀ ਗੱਲ ਸੁਣ ਅੱਲਾ ਪਾਕ ਹੀ ਨਰਾਜ਼ ਹੁੰਦਾ ਹੈ ਕਿ ਕਿਸੇ ਨਾਲ ਕੂੜ ਕਰਨਾ ਠੀਕ ਹੈ ਉਸ ਤੋਂ ਪਿੱਛੇ ਇੱਕ ਪੌਲਾ ਹੈ ਅਬਦੂ ਸੋਟਾ ਸਾਰੇ ਅਗਲੇ ਨੂੰ ਪਤਾ ਲੱਗ ਹੀ ਜਾਣਾ ਮੈਂ ਦੱਸੇ ਨਾ ਅਲੀ ਪੁੱਤਰੋ ਦੂਆ ਪੌਲਾ ਚਾਹ ਲਿਆ ਇੱਥੇ ਰੱਖ ਤੇ ਤੋ ਤੋ ਸੋ ਪੁੱਤਰ ਛੋਟੇ ਕੋ ਚਾਹ ਪਰ ਉਹ ਦੂਆ ਪੌਲਾ ਵੇਖਣਾ ਨਵਾਂ ਪੀਓ ਹੈ ਹਾਂ ਤੇ ਹੁਣ ਨਾ ਮੇਰਾ ਪੁੱਤ ਤੋਏ ਮੂੰਹ 'ਚ ਬੋਲਣਾ ਨਹੀਂ ਅੱਲਾ ਦਾ ਨਾ ਮੇਰਾ ਪੁੱਤ ਮੇਰੇ ਪਿਓ ਦੇ ਹੱਥ ਜੁੜਿਆ ਨੂੰ ਵੇਖੀ ਤੇ ਮੇਰਾ ਜਿਹੜਾ ਦਿਲ ਤੇਰੇ ਦਿਲ ਦੀ ਖੁਆਇਸ਼ ਹੈ ਇਸ ਵਾਰੀ ਮੈਂ ਨਹੀਂ ਦੱਸੇਂਦੀ ਪਰ ਅਬੂ ਦੁਨੀਆ ਤੇ ਐਸਾ ਕੋਈ ਇਨਸਾਨ ਨਹੀਂ ਜਿਹੜਾ ਤੇਰੀ ਦੀ ਨੂੰ ਅਪਣਾਈ ਸੀ ਮੇਰਾ ਪੁੱਤ ਹੋ ਸਕਦਾ ਇਸ ਵਾਰੀ ਅਸੀਂ ਤੈਨੂੰ ਚਾਹ ਵੀ ਨਹੀਂ ਆਉਂਦੇ ਚਾਹ ਪੁੱਛ ਰਚਦੇ ਸੀ ਠੀਕ ਹੈ ਤੋਂ ਸਿਰਫ ਜਿਵੇਂ ਅਬੂ ਆਦੇ ਪੈਣਾ ਤੋਂ ਇੰਜ ਕਰਨਾ ਤੇ ਅਬੂ ਦੇ ਵੇਖ ਅਬੂ ਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਠੀਕ ਹੈ ਅਗਰ ਤੇਰੇ ਮੈਨੂੰ ਉਮੀਦ ਹੈ ਬਈ ਉਹ ਨੇਕ ਬੰਦੇ ਆਏ ਜਿਹੜੇ ਅੰਦੇ ਪੈਣ ਤੇ ਅੱਲਾ ਪਾਕ ਸੋਹਣਾ ਸਬਾਬ ਬਣਾ ਦੇ ਸੋਹਣਾ ਚਾਹ ਬਹੁਤ ਅੱਛੇ ਬੰਦੇ ਹਨ ਚਲੋ ਠੀਕ ਹੈ ਮੋੜਾ ਲੁਕਾ ਚ ਪਰਾਂ ਕੀ ਹੋਇਆ ਕੋਈ ਵੀ ਨਹੀਂ ਕੋਈ ਸ਼ੱਕ ਮਸ਼ਕੂਕ ਨਹੀਂ ਹੋਣਾ ਚਾਹੀਦਾ ਤੇ ਬਾਈ ਸ਼ਹਿਜ਼ਾਦ ਨੂੰ ਵੀ ਦੱਸ ਛੱਡਿਆ ਉਹ ਨਹੀਂ ਮੇਰਾ ਵੀਰ ਸਾਡੇ ਚ ਰਵਾਜ ਤੇ ਨਹੀਂ ਹੈ ਕੋਈ ਗੱਲ ਨਹੀਂ ਠੀਕ ਹੈ ਸਾਡੇ ਪਰ ਤੁਹਾਡਾ ਫੋਨ ਗਿਆ ਨਾ ਕਿ ਮੁੰਡੇ ਨੂੰ ਵੀ ਨਾਲ ਹੀ ਲਈ ਆਇਆ ਜੀ ਇਹ ਤੁਸੀਂ ਤਾਂ ਛੋਟਾ ਹੁੰਦਾ ਹੀ ਵੇਖਿਆ ਨਾ ਸਾਡੀ ਸਲਾਹ ਹੈ ਕਿ ਹੁਣ ਨਾ ਅੱਲਾ ਖੈਰ ਕਰੇ
जमांदर जिंदगी करे चोर विचोन शरीफ उम्मीद है बड़े सोहने जोड़ी बड़ी रल गए कोई नही मेनु जरा ना मेरी बहन कोई इतराज नहीं जिस टाइम थोड़ा दिल करे गल पक्की है के मेरा वीर इस हफ्ते नु ना निकाह कर दे सानू कोई इतराज नहीं मैं तो मैं माता तू खुश है इस गल ते ते जेड़ा कुछ मेरे कोल होया तरका ओ भी मैं तो नहीं नहीं जद सारी कारी कर सा मेरे देर दे हर साल बड़ी भाई है ठीक है बहुत खैर मान बे तू मी मेरे अल्लाह गांधी जोड़ी सलामत कामयाब रखी मेरे रब्बा सोनिया सलामत रखी जोड़ी मेरी भरजाई नु दस छड़ चलो चलो ठीक है फिर मेरा वीर सानू जल्दी को तेरे से जाना सी मैं कैसे गल नु दे आएंगे आज जल्दी सा डाटा चेक के बहुत लग जाओ मैं इस गल नु किसे पासे छेती ला गया दो चार दिन तोडे कोल टाइम है ठीक है मैं दिन बड़ी बजाई इंशाल्लाह ये मेरा छोटा देवर है तो असि जल्दी हो साथ है लेन का इंशाल्लाह चलो ठीक है अच्छा अल्लाह पाक है अल्लाह पाक तोडे दिन चंदा जी ठीक है मेहमान आया जी हां पोत्रो मेहनत कर खुदा मेरी बहन का घर वसना ठीक हो यार बड़ा चौन चंगा मेरा पुत्र की बाकी अगे ना मुबारक की ने की होया भरजाई ओ ना पसंद कर गया खुश हो के ना ओ ना के हफ्ते से जाई ना के पक्की गल है पक्की गल है मेरा पुत्र शहजाद भाई तो चली जा पिछली बारी भी ये होया ओ आया तो ना के आसान पसंद दे जो तो जान जावन लगया उदो ना इंकार कर छड्या अब्बा दस जा ओ मेरा पुत्र सोनिया सोनिया गल्ला करो सोनिया साथ तू अपनी बहन दा जेड़ा दुख है ना बर्दाश्त नहीं होंदा अबे ते मैं ऐ सलाह कीती पे जेड़ा अगर मेरी बहन कुछ होया
ਕੁਝ ਵੀ ਨਹੀਂ ਹੁੰਦਾ ਉਹ ਤਾਂ ਜ਼ਿੰਮੇਵਾਰ ਲੈ ਕੇ ਉਹ ਜੇ ਗੱਲਾਂ ਕਰਦਾ ਪਿਆ ਕਿਉਂ ਕੀ ਹੋਣਾ ਯਾਰ ਪਹਿਲੇ ਕਿਉਂ ਪਰੇਸ਼ਾਨ ਹੋ ਓਏ ਅੱਲਾ ਤੇ ਤਵੱਕਾ ਰੱਖੋ ਓਏ ਅੱਲਾ ਦੁਆ ਕਰੋ ਸਾਨੂੰ ਭਾਵੇਂ ਆਪਣੀ ਹਰ ਸ਼ੈ ਵੀ ਦੇਣੀ ਪਈ ਨਾ ਉਹ ਅਗਲੇ ਮੁੰਡੇ ਪੈਦਲ ਅੱਠਵੇਂ ਦੇ ਅਸੀਂ ਨਿਕਾਹ ਕਰਨ ਆਉਂਦੇ ਪਏ ਆ ਕਿੰਨਾ ਜਲਦੀ ਆਪਾਂ ਕਿਉਂ ਕੁਝ ਵੀ ਨਹੀਂ ਮੇਰਾ ਪੁੱਤ ਆਪਣਾ ਘਰ ਇੱਕ ਦਿਨ ਜਾਵਣਾ ਕੋਈ ਨਹੀਂ ਜਾਵਣ ਉਹ ਮੈਨੂੰ ਜਿੰਦੇ ਆਏ ਜੀ ਦੋਨੇ ਵੇਖਣ ਦਿੰਦੇ ਹੋ ਵਾਸਤਾ ਨਾ ਜਲਦੀ ਕਿਉਂ ਸਾਡਾ ਦਿਲ ਲੱਭਾ ਨਹੀਂ ਆਂਦਾ ਵੀ ਇਹ ਜਾਵੇ ਪਰ ਇਤਨਾ ਜਲਦੀ ਕਿਉਂ ਅਸਾਂ ਇੰਤਜ਼ਾਮ ਸ਼ਾਦੀ ਦਾ ਕੋਈ ਨਹੀਂ ਕਰਨਾ ਚਲੋ ਇੱਥੋਂ ਕਰ ਲਓ ਜਿਹੜੀ ਕਰਨੀ ਆ ਸਾਰਿਆਂ ਨੇ ਸਮਝਾ ਤੋ ਹਮੇ ਕਾਈ ਗੱਲ ਨਹੀਂ ਠੀਕ ਹੈ ਕੋਈ ਗੱਲ ਨਹੀਂ ਕਰ ਠੀਕ ਹੈ ਅਸੀਂ ਆਪਣੀ ਬੈਂਡ ਨੂੰ ਖੁਸ਼ ਵੇਖਣਾ ਚਾਹੁੰਦੇ ਸਾਨੂੰ ਇੰਤਜ਼ਾਮ ਦੀ ਕਾਹ ਨਹੀਂ ਸਾਨੂੰ ਬਰਾਦਰੀ ਦੀ ਕਾਹ ਨਹੀਂ ਨਾ ਕਿਸੇ ਸ਼ਰੀਕ ਦੇ ਮਾਮਲੇ ਨਾਲ ਅਸੀਂ ਵੇਖਣਾ ਅਸੀਂ ਆਪਣੀ ਬੈਂਡ ਨੂੰ ਖੁਸ਼ ਵੇਖਣਾ ਚਾਹੁੰਦੇ ਸ਼ਹਿਜ਼ਾਦ ਬਾਈ ਕੋਈ ਤੁਸੀਂ ਇਹ ਵੇਖੋ ਅਲੀ ਬਾਈ ਜੀ ਅਗਰ ਉਸ ਦੇ ਸਚਾਈ ਦਾ ਪਤਾ ਲੱਗਾ ਤੇ ਪਤਾ ਹੀ ਬੂਏ ਤੋਂ ਬਰਾਤਾਂ ਉੱਠੀ ਜਾਵਣ ਤਾਂ ਕਿ ਔਰਤਾਂ ਦੇ ਸਾਨੂੰ ਉਹਨਾਂ ਦੇ ਪੈਰ ਮਾਲੇ ਮਾਸ਼ਰਚ ਕੇ ਇੱਜ਼ਤ ਰਾਏ ਜਾਸ ਮੇਰੀ ਬੈਂਡ ਸਾਨੂੰ ਉਹਨਾਂ ਦੇ ਪੈਰ ਵੀ ਫੜਨੇ ਪੈ ਗਏ ਨਾ ਅਸੀਂ ਫੜ ਕੇ ਭਾਵੇਂ ਸਾਨੂੰ ਆਪਣੀ ਹਰ ਸ਼ਾਲ ਉਡਾਉਣੀ ਪੈ ਗਈ ਅਸੀਂ ਉਹਨਾਂ ਦੇ ਪੈਰ ਫੜ ਕੇ ਤੈਨੂੰ ਖੁਸ਼ ਵਿਖਸਾਂ ਅਸੀਂ ਖੁਸ਼ ਕਰੋ ਕੋਈ ਨੀ ਬਾਈ ਸ਼ਹਿਜ਼ਾਦ ਨੂੰ ਮਨਾ ਲਸਾਂ ਬਾਅਦ ਜੋ ਬੈਣ ਦੀ ਖੁਸ਼ੀ ਤੇ ਖੁਸ਼ ਹੋ ਜਾਂ ਅਸੀਂ ਬਸ ਮੇਰੀ ਭੈਣ ਤੂੰ ਖੁਸ਼ ਰਹੋ ਠੀਕ ਹੈ ਨਾ ਤੈਨੂੰ ਕਾਹ ਨਹੀਂ ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਭਾਈ ਮੈਨੂੰ ਖੁਸ਼ੀ ਹੈ ਅੱਛੀ ਗੱਲ ਹੈ ਹਰ ਔਰਤ ਦਾ ਖਾਬ ਹੁੰਦਾ ਸ਼ਾਦੀ ਹਾਂ ਲੇਕਿਨ ਜਦੋਂ ਇਸ ਕਾਬਿਲ ਹੋਈ ਬੈਠੀ ਹੈ ਕਿ ਮੈਨੂੰ ਡਰ ਲੱਗਦਾ ਹੋਣ ਕਿ ਸ਼ਾਦੀ ਦੀ ਵਜ੍ਹਾ ਬਰਬਾਦੀ ਨਾ ਹੋਵੇ ਚਾਰ ਡੰਗੀ ਸੱਦੇ ਜੀਂਦੀ ਪਈ ਹੋ ਨਾ ਕਿ ਇਸ ਮਹੱਲੇ ਦੇ ਵਿੱਚ ਵੀ ਇੱਜ਼ਤ ਖਰਾਬ ਹੋ ਜਾਵੇ ਬੂਹੇ ਤੋਂ ਬਰਾਤ ਉੱਠੀ ਗਈ ਤਾਂ ਕੀ ਉਸ ਵਕਤ ਬੀਤਦੀ ਮੇਰੀ ਭੈਣ ਤੇਰੇ ਨਾਲੋਂ ਜ਼ਿਆਦਾ ਸਾਡੇ ਖਾਬ ਹਨ ਕਿ ਸਾਡੀ ਭੈਣ ਆਪਣੇ ਘਰ ਖੁਸ਼ ਵਸੇ ਬਸ ਅਸੀਂ ਉਹ ਆਪਣੇ ਖਾਬ ਤੇ ਅੱਬੂ ਦੇ ਅੱਬੂ ਦੇ ਜਿਹੜਾ ਨਾ ਆਪਣੇ ਘਰ ਖੁਸ਼ ਰਵੇ ਚਲ ਬੁਸ਼ਰਾ ਮੇਰੀ ਭੈਣ ਦਾ ਖਿਆਲ ਰੱਖੀ ਠੀਕ ਹੈ ਨਾ ਹਾਂ ਮੈਂ ਰੱਖਣੀ ਕੁਝ ਖਾਦਾ ਵੀ ਹੈ ਕਿ ਕੋਈ ਨਾ ਪਰੇਸ਼ਾਨ ਹੀ ਬੈਠੀ ਹੈ ਕੋਈ ਨਹੀਂ ਭੁੱਖੀ ਕਾਹ ਨਹੀਂ ਕਿਉਂ ਨਹੀਂ ਭੁੱਖ ਥੋੜੀ ਜਿਹੀ ਤੇ ਖਾ ਲੈਂਦਾ ਹੈ ਨਾ ਬੰਦਾ ਬੁਸ਼ਰਾ ਵਰਜਾਈ ਤੂੰ ਤਾਂ ਮੇਰੀ ਗੱਲ ਨੂੰ ਜਾਂ ਮੇਰੇ ਦਰਦ ਨੂੰ ਸਮਝਣੀ ਹੈ ਤੂੰ ਤੇ ਕੌਰਾ ਦੇ ਨਾ ਹਾਂ ਇਹਨਾਂ ਇੱਕ ਵਾਰ ਅਗਰ ਸਚਾਈ ਦੱਸੀ ਹੁੰਦੀ ਠੀਕ ਹੈ ਅੱਛੀ ਫੈਮਿਲੀ ਅੱਛੀਆਂ ਗੱਲਾਂ ਉਹਨਾਂ ਕੀਤੀਆਂ ਉਹਨੇ ਥਾਈ ਬੈਠੇ ਆਪਣੀ ਸਵਾਣੀ ਨੂੰ ਦੂਆ ਜਿਹੜਾ ਭਾਈ ਉੱਥੇ ਤਲਾ ਜਿਆ ਉਹਨਾਂ ਦਾ ਉਸ ਆਪਣੀ ਸਵਾਣੀ ਨਾਲ ਕਿ ਜਿਹੜਾ ਦੇ ਟੋਲੇ ਟੋਲੇ ਦੇ ਕਾਂਟੇ ਨੂੰ ਆਖੇ ਮੇਰੀ ਭਰਜਾਈ ਨੂੰ ਪਾਚਾ ਹਾਂ ਜੋ ਸਕਾ ਮੈਂ ਚੂੜੀਆਂ ਵੀ ਦੇਣੀਆਂ ਮੈਂ ਤੇ ਚੂਰ ਵੀ ਸੋਣਾ ਅੱਛਾ ਲੇਕਿਨ ਤੈਨੂੰ ਪਤਾ ਹੈ ਨਾ ਮੈਂ ਠੀਕ ਨਹੀਂ ਤੂੰ ਸਮਝ ਨਹੀਂ ਕਰਦੀ ਪਈ ਹੈ ਤੂੰ ਇਹਨਾਂ ਨੂੰ ਸਮਝਾ ਕੇ ਸਚਾਈ ਨਾਲ ਅਗਰ ਰਿਸ਼ਤਾ ਤੋਂ ਹੋਏ ਨਾ ਜਿਹੜਾ ਦਿਲ ਵਿੱਚ ਮੰਨ ਕੇ ਲੈ ਜਾਵੇਂ ਬਿਲਕੁਲ ਇਹ ਕਿਹੜਾ ਰਿਸ਼ਤਾ ਕਿ ਮੇਰਾ ਝੂਠ ਮੈਨੂੰ ਇੱਥੇ ਬਣਾ ਕੇ ਵਾ ਕੇ ਸਜਾ ਕੇ ਸ਼ੋਪੀਸ ਆ ਰੱਖ ਛੱਡੇ ਨੇ ਉਹ ਵੇਖ ਕੇ ਵਗ ਗਏ ਜੇ ਬਰਾਤ ਆ ਗਈ ਇੱਜ਼ਤ ਤੇ ਉਹ ਸਰ ਵੀ ਵਗ ਜਾਣੀ ਇੱਕ ਵਾਰੀ ਸੱਚ ਦੱਸ ਛੇੜੋ ਮੈਂ ਅਲੀ ਅਲੀ ਨਾਲ ਗੱਲ ਕਰ ਸਾ ਤੂੰ ਪਰੇਸ਼ਾਨ ਨਾ ਹੋ ਚਲੋ ਠੀਕ ਹੈ ਹਾਂ ਮੈਂ ਅਲੀ ਨੂੰ ਆਖ ਸਭ ਸਚਾਈ ਹੁਣੇ ਦੱਸ ਛੇੜੋ ਚਲ ਮੈਂ ਤੇਰੇ ਲਈ ਕੁਝ ਲੈ ਕੇ ਆਉਂਦੀ ਹਾਂ ਪਕਾਇਆ ਤੇਰਾ ਹਾਂ ਮੇਰੇ ਅੱਲਾ ਔਰਤ ਨੂੰ ਦੁਨੀਆ ਤੇ ਇੱਕ ਮਜ਼ਾਕ ਬਣਾ ਕੇ ਹੀ ਗੱਲੇ ਹੀ ਨਾ ਜਿਸ ਤਾਂ ਦਿਲ ਕਰੇ ਉਹ ਜ਼ਿੰਦਗੀ ਦਾ ਮਜ਼ਾਕ ਬਣਾ ਕੇ ਉੱਠੀ ਜਾਵੇ ਕਿਸੇ ਨੂੰ ਕੋਈ ਹੱਕ ਨਹੀਂ ਕਿਸੇ ਦੇ ਜਜ਼ਬਾਤ ਨਾਲ ਖੇਡਣ ਦਾ ਜੋ ਹੋਇਆ ਹੈ ਖੁਦਾ ਦੀ ਮਰਜ਼ੀ ਹੈ ਪਰ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ ਮੇਰੇ ਅੱਲਾ ਤੂੰ ਜੋ ਚਾਹਵੇਂ ਇੰਝ ਕਰ ਸਕਦਾ ਤੂੰ ਜਿਵੇਂ ਰੱਖੇ ਮੈਂ ਹਰ ਹਾਲਤ 'ਚ ਖੁਸ਼ ਹਾਂ ਖੁਦਾ ਦਾ ਸ਼ੁਕਰ ਅਦਾ ਕਰਨੀ ਹੈ ਕਿਸੇ ਮਰਦ ਦਾ ਵੀ ਹੱਕ ਨਹੀਂ ਕਿ ਤੋੜਾ ਕੇ ਮੇਰਾ ਮਜ਼ਾਕ ਉਡਾ ਜਾਵੇ ਮੇਰੇ ਘਰ ਆ ਕੇ ਮੇਰੀ ਬੇਇੱਜ਼ਤੀ ਹੁੰਦੀ ਕਰੀ ਅੱਲਾ ਪਾਕ ਤੋਂ ਜੋ ਕੀਤਾ ਬਿਹਤਰ ਕੀਤਾ ਸੀ ਸੋਚ ਸਮਝ ਕੇ ਫੈਸਲਾ ਕੀਤਾ ਸੀ ਆਕਾਸ਼ ਜਿਵੇਂ ਮੇਰਾ ਪਿਓ ਸੋਚਦਾ ਮੈਂ ਇੰਨੇ ਹੀ ਨਿਕਲੇ ਇਹਨਾਂ ਨੂੰ ਮੇਰੀ ਲੱਤ ਨਾਲ ਦੇ ਸਿਰਫ ਮੇਰੇ ਨਾਲ ਮੁਹੱਬਤ ਹੋਵੇ ਗੱਲ ਤਾਂ ਸੱਚੀ ਹੈ ਚਲੋ ਕੋਈ ਗੱਲ ਨਹੀਂ ਫਿਰ ਕਾਹਲੀ ਸੀ ਸਾਨੂੰ ਵੀ ਦਿਨਾਂ ਦੀ ਅੱਲਾ ਦਾ ਸ਼ੁਕਰ ਹੈ ਫਰਜ਼ ਅਦਾ ਹੋ ਜਾ ਨੂੰ ਤੇ ਦੋਵੇਂ ਹੀ ਮਾਸ਼ਾਅੱਲਾ ਸੋਹਣੀਆਂ ਨੇ ਤੇ ਚੰਗੀਆਂ ਨੇ ਆ ਨਹੀਂ ਧੀਏ ਹਾਂਜੀ ਆਇਆ ਨਹੀਂ ਅਜੇ ਮੁੰਡਾ ਨਹੀਂ ਸਵੇਰ ਦਾ ਗਿਆ ਹੀ ਅਮੀ ਸ਼ੋਪਿੰਗ ਕਰਨੀ ਆਉਂਦੇ ਕੋਈ ਪਤਾ ਹੀ ਅਗਮ ਉਹ ਘਰ ਬਹਿਣਾ ਮੈਂ ਕਿਹਾ ਵੀ ਸੀ ਮੈਂ ਨਾਲ ਚੱਲਣਾ ਮਾਸ਼ਾਅੱਲਾ ਆ ਗਿਆ ਮੇਰਾ ਪੁੱਤ ਦੇਖਾ ਆ ਗਿਆ ਹੀ ਵੱਡਾ ਭਰਾ ਜੋ ਹੋਇਆ ਫਿਰ ਭਾਈ ਦੋ ਹਾਂ ਵੱਡਾ ਬਿਰਾਮ ਮੜ ਫਰਸ ਤਾਂ ਸਾਰੇ ਅਦਾ ਤੁਸੀਂ ਸ਼ੋਪਿੰਗ ਕੀਤੀ ਨਾ ਤੈਨੂੰ ਕੁਝ ਨਹੀਂ ਆਖਿਆ ਉਹ ਨੱਥੀ ਮੇਰੇ ਸਿਰੇ ਸੋਟੇ ਮਾਰਨੇ ਉਹਨਾਂ ਨੂੰ ਪੈਸੇ ਦੇ ਤੇ ਅਰਸ਼ਾ ਲਾ ਜਾਂਦੀ ਤੇਰੀ ਗੱਲਾਂ ਤੂੰ ਹੱਸੇ ਕੋਈ ਨਹੀਂ ਹੱਸੇ ਤੂੰ ਹੀ ਨਹੀਂ ਤੂੰ ਜਦੋਂ ਨਿਸਾ ਹੋਵੇਂ ਲੱਦਾਈ ਬੰਨੀ ਤਾਂ ਤਾਈ ਨਾ ਮੈਂ ਤਾਂ ਵੇ ਸੁਣਿਆ ਹੀ ਕੋਈ ਨਾ ਜੇ ਮੈਂ ਨਿਕਾਹ ਦੇ ਵਿੱਚ ਸੁਣ ਲਵਾਂ ਨਾ ਤੇਰੀ ਆਏ ਬੋਲ ਲਈਏ ਅੱਛਾ ਮੈਂ ਆਪ ਮਾਲ ਵੈਣਾ ਤੇਰੇ ਵਿਆਹ ਤੇ ਭਲਾ ਕਿੰਨਾ ਖਰਚਾ ਹੋਇਆ ਸੀ ਇਤਨਾ ਖਰਚਾ ਗਿਣ ਗਿਣ ਕੇ ਨਾ ਮੈਨੂੰ ਸ਼ੈਵਾ ਫੜਾ ਜਿਹੜਾ ਮੇਰਾ ਹੌਸਲਾ ਧਾਰ ਤੂੰ ਬਹੁਤ ਸਿਆਣੀ ਹੈ ਆਏ ਦੁਲਾਂ ਦੇ ਥਫੜੇ ਆਏ ਦਾਨਾ ਉਹਦਾ ਤੇ ਆਏ ਦਾਨਾ ਥੁੜੀ ਦਾ ਹੁਣ ਜ਼ਾਲੇ ਅੰਮਾ ਜਿਹੜੇ ਪੈਸੇ ਪਏ ਹਨ ਨਾ ਧਾਰ ਉਹਨਾਂ ਤੇ ਇਹੀ ਰਬੋੜ ਫੇਰਦੇ ਆ ਹੈ ਨਾ ਇਹਨਾਂ ਦਲਾਂ ਤੋਂ ਮੈਂ ਤੈਨੂੰ ਆਦਾ ਰਿਹਾ ਇਹਨਾਂ ਸ਼ਾਦੀ ਦੇ ਚੱਤਰਾਂ 'ਚ ਨਾ ਪਾਓ ਹੁਣ ਉਹ ਨਿੰਦਰ ਆਏ ਸੀ ਦੇ
ਉਹਦੇ ਸਾਹਮਣੇ ਨਾ ਕਰੀ ਬੜਾ ਗੁੱਸੇ ਆ ਉਹ ਕੋਈ ਇਹ ਆਈ ਸੈਟਿੰਗ ਕਰਾਵਣ ਆਪਣੇ ਮੂੰਹ ਦੇ ਪੈਦਾ ਹੀ ਮੈਂ ਕੋਈ ਚਿਹਰਾ ਸ਼ੇਰਾ ਸਹੀ ਕਰਵਾ ਆਪਣੇ ਮੂੰਹ ਦੀ ਸੈਟਿੰਗ ਕਰਾਵਣ ਜਾਉ ਉਹਦੇ ਮੂੰਹ ਤੇ ਤਾਂ ਚਾਰ ਨਾਈ ਹੋਵੇਂ ਤੇ ਤਾਂ ਸੈਟਿੰਗ ਪੂਰੀ ਹੋਣੀ ਐਡਾ ਵੱਡਾ ਮੂੰਹ ਹੈ ਹੈ ਨਾਲੇ ਦਾਲ ਸੋਣ 1.5 ਲੱਖ ਰੁਪਇਆ ਰੋਟੀ ਵਾਲਾ ਮੰਦਾ ਪਿਆ ਨੇ ਅੱਛਾ ਕੋਈ ਗੱਲ ਨਹੀਂ ਤੇਰੇ ਵਿਆਹ ਤੇ 2 ਲੱਖ ਮੈਂ ਭਰ ਦਿੱਤਾ ਸੀ ਸਿਆਣਾ ਹੋ ਗਿਆ ਹੁਣ ਮੇਰਾ ਪੁੱਤਰ ਬਹੁਤ ਆਈ ਲੈ ਕੇ ਆਇਓ ਭਾਈ ਸਮਾਨ ਜੀ ਰੁੱਤਾ ਜੋੜਾ ਆਦੇ ਆ ਮਾਸ਼ਾਅੱਲਾ ਇੱਥੇ ਮਾਸ਼ਾਅੱਲਾ ਸੋਹਣਾ ਸੂਟ ਹੈ ਇਹ ਹੀ ਪੁੱਤਰ ਤੇਰੀਆਂ ਸਾਰੀਆਂ ਚੀਜ਼ਾਂ ਤੇ ਭਾਈ ਕਿਹੜੇ ਜਨ ਹੁਣ ਖੁਸ਼ ਹੈ ਹੋਰ ਉਹ ਸੂਟ ਮੈਂ ਆਖਿਆ ਇੰਡੀਆ ਵਾਲਿਆਂ ਵਾਂਗ ਹੋਵੇ ਤੈਨੂੰ ਪਤਾ ਹੀ ਹੈ ਨਾ ਕੰਜੂਸ ਬੜਾ ਹੀ ਵੇਖੇ ਜਿਵੇਂ ਉਹ ਸਿੱਖ ਨਹੀਂ ਪੈਂਦੇ ਨੋ ਉਹਨੇ ਆ ਰੋਸ ਵੇਖ ਰਸੂ ਅੱਛਾ ਪੁੱਤਰ ਤੂੰ ਨਾ ਹੁਣ ਤਿਆਰੀ ਕਰ ਤੇ ਚੱਲ ਗਏ ਉਹਨਾਂ ਵੀ ਉਦੋਂ ਵੇਖ ਮੇਰੇ ਦੇਰ ਨੂੰ ਕਿਡੀਆਂ ਸੋਹਣੀਆਂ ਛਈਆਂ ਲੱਗਣੀਆਂ ਨੇ ਆਏ ਮੈਂ ਉਹਨਾਂ ਨੂੰ ਕਿਹਾ ਸੀ ਤੇ ਹੁਣ ਤਿਆਰੀ ਸ਼ਰੀ ਕਰੇ ਹਾਂ ਤੇ ਗੱਲ ਇਹ ਵੇ ਭਰਾ ਤੇਰਾ ਬੜਾ ਕੰਜੂਸ ਹੈ ਤੂੰ ਦਾ ਗੁੱਸਾ ਨਾ ਕਰੇ ਭਾਈ ਬਹੁਤਾ ਲਈ ਪਈ ਠਲੀਏ ਅੱਜ ਪਤਾ ਹੀ ਥੀ ਵਾਰੇ ਅੱਜ ਸੋਮਵਾਰ ਮੰਦਲ ਨੂੰ ਜਾਵਣਾ ਨੇ ਮੈਂ ਜ਼ੇਵਰ ਚੁੱਕਣ ਚੱਲੀ ਆ ਉਹ ਚੋਦ ਲਿਆ ਦੇ ਵਾਰ ਉਹ ਨਾ ਚੁੱਕਾਂ ਤੈਨੂੰ 10 ਤੋਲੇ ਪਾਇਆ ਸੀ ਤੇ ਜੇ ਇਹਨੂੰ 5 ਤੋਲੇ ਪਾਣ ਦੇਈਆਂ ਤਾਂ ਕੋਈ ਡਰ ਨਹੀਂ ਹਾਂ ਡੱਡੀ ਵਾਲਾ ਮੋੜ ਮੋੜ ਫੋਨ ਪੈ ਤੇ ਰਹਿੰਦਾ ਮੈਂ ਉਹਨੂੰ ਤਸਰੀ ਨਾ ਮੈਂ ਡੱਡੀ ਤੇ ਕੋਈ ਚੜਕ ਜਾਣਾ ਮੈਂ ਜਾਣਾ ਤੇ ਕਾਰ ਤੇ ਜਾਣਾ ਹੈ ਉਹ ਆ ਗੱਡੀ ਉਹ ਡਾੜ ਨਹੀਂ ਆਦਾ ਪਿਆ ਉਹ ਗੱਡੀ ਆਦਾ ਉਹ ਜਿਹੜੀ 4 ਪਈਆਂ ਵਾਲੀ ਐ ਨਹੀਂ ਬੈਸ ਡਰੇ ਬੋ ਨਹੀਂ ਤਰੇਂਦਾ ਤੀ ਤੀ ਉਹ ਦੱਦੀ ਦੀ ਮੈਂ ਦਾਲ ਤਰੇਂਦਾ ਉਹ ਸੈ ਦੀ ਗੱਲ ਕਰੇਂਦਾ ਮੈਂ ਆਖਾਂ ਡੱਡੀ ਤੇ ਜਾਣਾ ਡੱਡੀ ਤੇ ਜਾਣਾ ਬਿਰਾਦ ਹੁਣ ਤੋਂ ਵੀ ਚਲੋ ਹੁਣ ਤਿਆਰੀ ਠਾਰ ਤੇ ਆਪਣਾ ਮੂੰਹ ਸ਼ੂ ਮੈਂ ਬਣਵਾ ਤੇ ਆ ਮੈਂ ਤਾਂ ਉੱਥੇ ਦਰਥਾਣਾ ਤੋਲ ਵਗ ਜਾ ਤੇਸੇ ਨਾਲ ਥੋੜਾ ਥੋੜਾ ਬਣਵਾ ਲਾ ਮੇਰੇ ਦੇਰ ਨਾ ਨਜ਼ਰ ਨਾ ਲੱਗ ਜਾਵੇ ਮੈਂ ਸਦਕੇ ਜਾਵਾਂ ਭਾਈ ਜਦੋਂ ਵੀ ਮੈਂ ਦਰਥਾਣਾ ਕੋ ਗਿਆ ਉਹਨਾਂ ਕਿਹਾ ਕੋ ਕਾਲਾ ਮੂੰਹ ਲੈ ਕੇ ਆਵੀ ਇਹ ਕੋਈ ਬਹੁਤ ਹਿਸ਼ਿਆਰ ਹੋ ਗਿਆ ਹੀ ਇਹ ਬਹੁ ਜਿਹੜਾ ਨਾ ਹੁਣ ਕਰਨ ਲੱਗਦਾ ਹੈ ਮੇਰੀ ਤੂੰ ਵੀ ਗੱਲ ਸੁਣ ਲਾ ਆ ਸ਼ਾਦੀ ਦੇ ਪਿੱਛੇ ਬਦਲ ਨਾ ਜਾਵੀ ਮੋਟੋ ਉਹ ਮੈਨੂੰ ਕਿਹਾ ਦਾ ਪਤਾ ਨਹੀਂ ਕੀ ਕਰਦਾ ਸਹੀ ਹੁੰਦਾ ਤੇ ਹੈ ਤੇ ਪੁੱਤਰ ਇਹ ਮੰਮੀ ਮੈਂ ਪਾਣੀ ਭਰ ਕੇ ਨਹੀਂ ਇੰਜ ਕਿਹਾ ਜਾਂਦਾ ਬਿਸਮਿਲਲਾ ਮੈਂ ਪਾਣੀ ਭਰ ਕੇ ਆਉਂਦੀ ਪਈ ਪੁੱਤਰ ਅੱਲਾ ਮਾਫੀ ਦੇ ਕਿਉਂ ਡਿੱਗ ਪਿਆ ਜਾਣਾ ਮੁੰਡਾ ਹਰੇ ਕਿੱਧਰ ਗਿਆ ਭਲਾ ਕੁੜੀ ਦੇ ਕੱਪੜੇ ਕੱਲੇ ਸਨ ਉਹ ਵੀ ਨਹੀਂ ਇਹਨਾਂ ਤੇ ਕੋਈ ਟਾਈਮ ਮਿਲਣ ਦਿਆ ਵੇ ਪੁੱਤਰ ਉਹ ਹੀ ਰਿਹਾ ਨਾ ਤੂੰ ਤੇਰੀਆਂ ਗੱਲਾਂ ਸਿੱਧੀਆਂ ਸਾਧੀਆਂ ਹੁਣ ਸੀ ਉਹ ਦੇ ਆਏ ਨਾਈ ਨੂੰ ਕਹਿ ਭੱਜ ਕੇ ਨਾ ਉਹਨਾਂ ਦੇ ਘਰ ਕੱਪੜੇ ਦੇ ਆਵੇ ਕੁੜੀ ਦੇ ਅੰਮਾ ਹਿੱਤ ਮੈਨੂੰ ਦੱਸ ਇਹ ਸ਼ਾਦੀ ਦੀ ਦਾਲ ਸ਼ੁਰੂ ਹੋਈ ਆ ਤੇ ਮੇਰਾ ਤੂਤੋਰ ਪਾਣੀ ਹਰਾਮ ਹੋ ਗਿਆ ਹੁਣ ਅਜੇ ਜੂ ਮੈਂ ਆਇਆ ਮੈਥੂ ਇਹ ਤੈਨੂੰ ਪੁੱਛਿਆ ਵੀ ਮੇਰਾ ਪੁੱਤ ਦੰਮੀ ਜੂ ਦਿਆਂ ਇਤਾ ਸ਼ਥਾ ਦੀ ਪੀਤੀ ਹੋਈ ਹੈ ਜੇ ਤਾਂ ਇਹ ਹੋਈ ਤੇ ਅੰਮੇ ਨੂੰ ਮੈਨੇ ਸੁਣਾਉਂਦਾ ਰਹਿਣਾ ਇਹ ਸ਼ਾਦੀ ਸ਼ੁਰੂ ਹੋਈ ਆ ਮੇਰਾ ਤੂਤੋਰ ਪਾਣੀ ਉਦੋਂ ਦਾ ਹੀ ਹਰਾਮ ਹੋਇਆ ਹੋਇਆ ਇਹ ਸੋਚੀ ਬਈ ਇਹਨੂੰ ਮੈਂ ਤੂੰ ਪੁੱਛ ਲਾਂ ਇਹ ਮੇਰੇ ਮਾਰਨ ਵਾਲਾ ਟਾਈਮ ਨਹੀਂ ਤੇ ਕੁੜੀ ਦਾ ਸੂਟ ਅਪਣਾ ਨਾਈ ਨੂੰ ਕਹਿ ਮੈਂ ਤੇ ਨਹੀਂ ਨਾ ਜਾਣਾ ਅੰਮੀ ਇਸ ਤਾਂ ਹੈ ਇਹਨੇ ਤੈਨੂੰ ਪਤਾ ਹੈ ਕਰਨੀ ਵੀ ਆਈ ਸੁਬਿਰਾ ਦੀ ਤੇ ਹਸ ਲੱਗ ਗਿਆ ਮੇਰਾ ਹਰ ਗਾਲੇ ਚ ਹਰ ਗਾਲ ਦਾ ਰੋਲਾ ਪਾ ਇਹ ਮੈਂ ਕੀਤਾ ਹੀ ਮਾਂ ਤੇ ਇਹ ਕੀਤਾ ਵੇ ਸ਼ੁਕਰ ਕਰ ਤੇਰੇ ਭਰਾ ਦਾ ਵਿਆਹ ਆਉਂਦਿਆ ਹੈ ਅੱਛਾ ਅੰਮੀ ਇੱਥੇ ਬਾਹਰ ਜਾਵੇਂ ਨਾ ਸੀ ਤਾਂ ਆਈ ਦਾਲ ਤਰੋਂ ਆਇਆ ਪਾਸੇ ਚ ਵੀ ਕੱਪੜੇ ਵੀ ਦੇ ਕੇ ਆਉਂਦੇ ਟਾਈਮ ਨਾਲ ਜੜਗਾ ਤੇਰੀਆਂ ਗੱਲਾਂ ਨੇ ਆਪਾਂ ਨੇ ਦੁੱਧ ਦੇ ਕੋਡੇ ਨਾਲ ਹੀ ਬੈਠਾ ਹਾਂ ਬੈਠੀ ਆ ਬਹੁ ਗਰਮੀ ਹੈ ਨਾ ਬਿਜਲੀ ਕੋਈ ਹੈ ਕਾਇ ਨਾ ਸੁਣ ਲਾ ਹਾਂ ਦੇਰ ਜਿੱਡੇ ਵੀ ਚੰਦੇ ਹੁੰਦੀ ਨਾ ਹਾਂ ਆ ਫਿਰ ਜਿਸ ਵੇਲੇ ਉਹਨਾਂ ਦੀਆਂ ਧਰਾਂ ਦੀਆਂ ਆਵਾਜ਼ਾਂ ਆਉਂਦੀਆਂ ਨਹੀਂ ਨੋ ਪਰਾਏ ਹੋ ਜਾਂਦੇ ਨੇ ਅਜੀਨ ਟਾਈਮ ਆਈ ਮੈਂ ਤੈਨੂੰ ਰੁਤੇਂਦਾ ਪਿਉਂ ਥਲੋ ਜੈਸ ਦਲ ਤੂੰ ਆ ਸਾਰਾ ਤੋਂ ਉਦਲੇ ਪੱਤੇ ਤੋਂ ਉੱਥੇ ਵੀ ਆਪਣੇ ਹੋ ਜਾਸ ਨਹੀਂ ਗੁਲਾਮ ਸ਼ਬੀਰ ਦੇ ਉਸ ਨੂੰ ਹੈ ਮੈਂ ਪਰਦੇ ਤੋਂ ਪਰਨਾਹ ਕੇ ਤੇ ਆਂਦਾ ਆਈ ਹੈ ਨਾ ਤਾਂ ਮੈਂ ਉਸ ਵੇਲੇ ਤੈਨੂੰ ਪਤਾ ਆਇਆ ਇਤਨੇ ਵੀ ਕੋਈ ਨਾ ਆਉਂਦੇ ਮੇ ਪਹੁੰਚੇ ਹੋਏ ਅੱਛਾ ਮੈਂ ਆਪਣੇ ਮਾਂ ਪਿਓ ਵੱਲ ਵੇਖ ਕੇ ਤੇ ਨਿਭਾਉਣ ਵਾਲੀ ਕੀਤੀ ਅੱਛਾ ਮੈਂ ਉਹ ਲਾਲਚਣ ਨਾ ਹਾਂ ਤਾਂ ਨਾ ਮੈਂ ਲਾਲਚਣ ਬਣਨਾ ਹੈ ਹੋਰ ਇਹ ਦਾਲ ਮੇਰੀ ਯਾਦ ਰੱਖੀ ਝੱਟ ਨੂੰ ਮੈਨੂੰ ਨਾ ਆਥੀ ਉਸ ਬਹੁਤ ਥਾਰ ਨਹੀਂ ਦਿੱਤੀ ਉਸ ਬਾਂਡੇ ਨਹੀਂ ਦੋਤੇ ਮੈਨੂੰ ਤੂੰ ਮੇਰਾ ਪਤਾ ਨਹੀਂ ਪਿਆ ਜੇਕਰ ਛੱਡੇ ਉਸ ਤਾਂ ਠੀਕ ਹੈ ਨਾ ਕੀ ਤੋ ਸਭ ਜੇ ਵੀ ਕਹੁੰਦਾ ਨਹੀਂ ਪੈ ਕਰਦਾ ਹਾਂ ਮੋੜ ਉਹ ਬਈ ਕਾਲੀ ਕਾਸ਼ਾ ਨੀ ਹੋਰ ਨਾ ਲੈ ਜਾਣੀ ਭਾਈ ਇਹਨਾਂ ਮੈਨੂੰ ਨਜ਼ਰ ਨਹੀਂ ਲੱਗਦੀ ਹੁਣ ਵੇਖ ਲੈ ਮੇਰਾ ਨੱਥ ਵਟੇ ਜਾ ਮੁੜ ਚੱਲਾ ਉਸ ਵਾਰ ਕਦੇ ਵਿੱਚ ਗੱਤ ਲੈਣੀ ਐਡਾ ਚੰਗਾ ਵਿਰਾਹ ਜੇ ਨਾ ਤੇ ਲੱਗਦਾ ਹੋਵੇ ਛਾਣ ਦੋ ਜਿਹਾ ਗਾਨਾ ਦੇਣਾ ਹੁਣ ਮੇਰੀਆਂ ਦੋਵੇਂ ਗੱਲਾਂ ਸੁਣ ਲਾ ਗੱਲਾਂ ਸੁਣ ਲੈ ਜਿਵੇਂ ਆ ਪਿਆ ਹੀ ਗਾਨਾ ਐ ਨਾ ਭੁੱਲ ਜਾ ਮੇਰਾ ਪੁੱਤਰ ਭਰਜਾਈ ਬੰਨੇ ਸਾਡੇ ਚੰਦੇ ਵੇਖ ਲੈ ਜੱਟ ਨੂੰ ਇਹਨਾਂ ਗੱਲਾਂ ਨੂੰ ਹੁਣ ਦੇ ਵਿੱਚ ਇਮਾਮ ਜ਼ਾਮੇ ਨਹੀਂ ਅੰਮੀ ਬੰਨ
ਆਏ ਹਾਏ ਪੁੱਤਰ ਤੂੰ ਬਣ ਨਾਲੇ ਪਰਜਾਈਆਂ ਨਾਲੇ ਲਾਏ ਆਪ ਬਣੇ ਨਹੀਂ ਆਪ ਤੇ ਹੈ ਨਹੀਂ ਗੱਲ ਕਰੋ ਐ ਦਲ ਤਰੂੰ ਆਏ ਤਾਂ ਇਤ ਵਾਰੀ ਆਪਣਾ ਤਾਰ ਲੈ ਹੋ ਗਿਆ ਆਵੇ ਸ਼ਹਿਰ ਆਥਿਆ ਤੋਈ ਪਿੰਡੀ ਚੁਚਾ ਪੀਤੀ ਪਿੰਡੀ ਚੂੰ ਚਾਹ ਪੀਤੀ ਤੇ ਤੇਰੀਆਂ ਮਨ ਮਨ ਤੇ ਅਸਾਂ ਜ਼ਿੰਦਗੀ ਤਬਾਹ ਕੀਤੀ ਤੇਰੇ ਪਿੱਛੇ ਹੁਣ ਅਸੀਂ ਜ਼ਿੰਦਗੀ ਤਬਾਹ ਕਰਨ ਤੇ ਲੱਦੇ ਥਲਿਆਂ ਤੁਸੀਂ ਸਾਡੇ ਵੱਲੋਂ ਵੇਖੀ ਆ ਚੱਪੜੇ ਮੈਂ ਨਾਈ ਨੂੰ ਦਿੱਤੀਆਂ ਮੈਂ ਕੋਲੇ ਜਾਵੇ ਨਾ ਫਿਰ ਮੈਂ ਕਿਹਾ ਨਾ ਚੰਗੀ ਗੱਲ ਕਰੀ ਮੈਂ ਪੁੱਤਰ ਕਿਉਂ ਦੁਲਾਂ ਦੇ ਕੱਪੜੇ ਕੋਈ ਨਹੀਂ ਪੜਾਏ ਹੈ ਦੁਲਾਂ ਦੇ ਕੱਪੜੇ ਤਾਂ ਨਹੀਂ ਮੈਂ ਆ ਸਿਰ ਤੇ ਰਸਤੇ ਤੇ ਭੱਜ ਮਗਦਾ ਪਹਿਲੇ ਦੁਲਾਂ ਨਾਲ ਉਹ ਜਾਂਦਾ ਪਿਆ ਹੁੰਦਾ ਪਾ ਛੋੜ ਨਾਈ ਨੂੰ ਤਾਂ ਕਮੀਆਂ ਦੇਂਦ ਹੁੰਦਾ ਹੈ ਸਾਰੇ ਕੰਮ ਆਪ ਕਰੇ ਓਏ ਮੈਂ ਨਾਈ ਨੂੰ ਦੇਵਣ ਜਾਂਦਾ ਪਿਆ ਵੀ ਸਾਥੂ ਪਹਿਲੇ ਨਹੀਂ ਚੇਲ ਜਾਵੇ ਐ ਵੇਖ ਪੁੱਤਰ ਦੇਵੀ ਆ ਹਜੇ ਕਿਹੜੀ ਦੇਰ ਵੇਖੇ ਭਾਈ ਜਲਦੀ ਜਾਓ ਦਿਓ ਯਾਦ ਕਰੋ ਜਾਓ ਹੁਣ ਬਾਹਰ ਨਹੀਂ ਸੀ ਨਾ ਦੇਖੋ ਪਸੀਨਾ ਪਿਆ ਅੰਦਰ ਮੈਂ ਸਾਰਾ ਦਾ ਜਲਦੀ ਨਾਈ ਛੱਡ ਜਾਓ ਤੁਸੀਂ ਨਾ ਦੇਵਣ ਗਏ ਚੰਗਾ ਚਲੀ ਗਿਆ ਹੁਣ ਹਾਂ ਬਸ ਠੀਕ ਤਿਆਰ ਦੇ ਲਵੇ ਚਲ ਪੁੱਤਰ ਛੇਤੀ ਕਰ ਮੈਂ ਕੋਈ ਹੋਰ ਚੀਜ਼ਾਂ ਵੀ ਵੇਖ ਲਾਂ ਆ ਜਾ ਆ ਜੀ ਬੰਨਿਆ ਗਰਮੀ ਤਾਂ ਨਾ ਲੱਗਦੀ ਪਈ ਨਹੀਂ ਨਹੀਂ ਗਰਮੀ ਅੱਜ ਆਈ ਤਾਂ ਸਾਰੀ ਗਰਮੀ ਗਈਆਂ ਹਾਂ ਛੋੜਿਆ ਮੋਰਤੀ ਥਪੜਾ ਜਈ ਤਾਣੀ ਥਲੀ ਮੈਂ ਤਾਂ ਅੱਧੇ ਰੜੀ ਤਾਂ ਡਾ ਤੇ ਆਇਆ ਥਲਾ ਹਾਕ ਕੇ ਮੇਰਾ ਲਾਗ ਲੈਣਾ ਹੱਥ ਤੇ ਲੈਣਾ ਇਹ ਸਾਡੀ ਵਾਰੀ ਹੱਥ ਹੋ ਰਹੀ ਸੀ ਦੇ ਦਿਆ ਹਲਾ ਰੁਪਈਆ 50 ਫੜ ਮੇਰੀ ਬੈਂਡ ਸਾਈਡ ਤੇ ਉਹ ਇਹ ਤਾਂ ਮੇਰਾ ਦਿਲ ਕਰਦਾ ਪਾੜ ਦੇਵੇਂ ਤੂੰ ਆਪਣੇ ਕੋਲ ਰੱਖ ਕਿਤਨੇ ਲੈਣੇ ਨੇ 10000 ਲੈਣੇ ਚੱਲ ਪੁੱਤਰ ਛੋੜ ਦੇ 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 ਮਾਂ ਜੀ ਬੜਾ ਮਸੀਨ ਮੂੰਹ ਤਾਰਤੇ ਆਣੀ ਦੇ ਦੇ ਪਿੱਛੇ ਮੈਂ ਦਿਹਾੜੀਆਂ ਤਾਰਤੇ ਦੇਸਾਂ ਮੈਂ ਤੁਸੀਂ ਪਿੱਛਾ ਜਾਓ ਆਪੇ ਬੂਹਾ ਦੇ ਲਓ ਬਾਈ ਗੱਲ ਸੁਣੋ ਆ ਜਿਤਨੀਆਂ ਮੇਰੀਆਂ ਰੜੀਆਂ ਤਾਂ ਦਿੰਦਾ ਪਿਆ ਨਾ ਇਹਨਾਂ ਦਲਾਂ ਤੇ ਤੁਹਾਡੀ ਦੌਰ ਵੀ ਰੱਖੀ ਤੇ ਮੈਂ ਤੈਨੂੰ ਦੱਸਾਂ ਅਲੇ ਪੁੱਤ ਪੇਵਾ ਪਾਣੀ ਮੇਰਾ ਵੀਰ ਛੇਤੀ ਕੁੜੀ ਨੂੰ ਤਿਆਰ ਕਰੋ ਸਾਨੂੰ ਵੀ ਜਲਦੀ ਬਸ ਹੁਣ ਇਹਨੇ ਪਾਣੀ ਪੀ ਲਓ ਕਿੰਨੀ ਦੇਰ ਹੋ ਗਈ ਹੈ ਸਾਨੂੰ ਕੋਈ ਨਹੀਂ ਫਿਰ ਲੱਗਦੀ ਮੈਂ ਪੁੱਛਣਾ ਤਾਂ ਮੇਰੀ ਬੈਂਡ ਕੋਈ ਨਹੀਂ ਘਰ ਤੁਹਾਨੂੰ ਪਤਾ ਨਾ ਇੰਨੇ ਪਾਣੀ ਸਾਣੀ ਪੀ ਲਓ ਨਾ ਤੁਮ ਉਹ ਤਾਂ ਐਵੇਂ ਗੱਲ ਹੈ ਸਾਡੇ ਬੂਹੇ ਤੇ ਪੁਰਾਣੇ ਬੈਠੇ ਨਾ ਜੀ ਇਹ ਪੁਰਾਣੇ ਤਾਂ ਮੋੜ ਇਸੇ ਵਾਸਤੇ ਹੀ ਆਏ ਨਾ ਅੱਲਾ ਖੈਰ ਕਰੇ ਕਾਹੀ ਨਹੀਂ ਹੁਣ ਜੋ ਆਏ ਸੋਹਣਾ ਨਹੀਂ ਸ਼ਾਮ ਹੋ ਗਿਆ ਸੋਹਣਾ ਖਾਉਣ ਮੈਂ ਪਤਾ ਕਰ ਸੋਹਣਾ ਬਕਰ ਮੈਂ ਆਪਾਂ ਪਤਾ ਕਰ ਲਈ ਮੌਲਵੀ ਸਾਹਿਬ ਖੁਸ਼ ਜੇ ਨਾ ਤੁਸੀਂ ਵੀ ਹਾਂਜੀ ਹਾਂਜੀ ਖੁਸ਼ ਹਾਂ ਖੁਸ਼ ਕਰਕੇ ਗਲਸਾਂ ਹੈ ਮੁੜੇ ਕਿਹੜੀ ਗੱਲ ਹੋਈ ਹਾਂ ਤੋ ਸਟਾਰ ਤੇ ਮੌਲਵੀ ਨੇ ਦਲਸਾਂ ਹੈ ਮੇਰੀ ਜੇਬ ਵਿੱਚ ਹੁਣ ਤੋਈ 12000 ਬਚਦੇ ਬਾਤੀ ਤੇ ਰਬੜ ਫੇਰ ਦੇ ਚੁੱਪ ਕਰ ਇਨ 10000 ਦੇ ਤੂੰ ਤਾਂ ਚੁੱਪ ਕਰ ਇਹ ਚੁੱਪ ਤਰਾ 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 ਤੇ ਤੂੰ ਮੇਰੀ ਆਨੇ ਦੀਆਂ ਤਵੜੀਆਂ ਨਹੀਂ ਰਾਣ ਦਿੱਤੀ ਅੱਛਾ ਮੇਰਾ ਬੇਟਾ ਪਰੇਸ਼ਾਨ ਕਿਉਂ ਹੋ ਗਿਆ ਉਹ ਖਰਚੇ ਪੁੱਤਰ ਪੁੱਛਣਾ ਲੈ ਜਾਂਦੀ ਅੱਛਾ ਠੀਕ ਹੈ ਪੁੱਤਰ ਉਹ ਖਰਚਾ ਮੇਰਾ ਬੰਦੇ ਰਹਿੰਦੇ ਤੇ ਵਿਰਾਹ ਦੀ ਸ਼ਾਦੀ ਪਿਆ ਕਰੇ ਨਾ ਤਾਂ ਤੂੰ ਖੁਸ਼ ਹੋਵਣਾ ਖਰਚਾ ਨਹੀਂ ਕਿ ਟੈਨਸ਼ਨ ਹੁੰਦੀ ਸੂਫੀ ਸਾਹਿਬ ਇਤਨਾਲ ਪੁੱਛ ਲਵਾਂ ਮਹਿਸੂਸ ਨਹੀਂ ਕਰਨਾ ਮੇਰੀ ਸ਼ਾਦੀ 9 ਦਿਨ 22 ਸਾਲ ਉਸ ਵੇਲੇ ਤਾਂ ਨਿਤਾ ਦਾ 400 ਲੈ ਆਨੇ ਹੁਣ ਭਲਾ ਰੇਟ ਵਧਿਆ ਹੋਇਆ ਮਹਿੰਦਾਈ ਬੜੀ ਇੱਥੇ ਤੀ ਲੈਂਦੇ ਪਏ ਹੋ ਭਾਈ ਕੁਝ ਖੁਦਾ ਦਾ ਖੌਫ ਕਰ ਸਾਡੇ ਘਰ ਆਇਆ ਬੇਟਾ ਸੀ ਦੇਲੀ ਸਾਂ ਦੇ ਦੇਣੇ ਹੋਏ ਅੱਛਾ ਤੂੰ ਚੋਪ ਰਾ ਚਲੋ ਯਾਰ ਤੂੰ ਬੰਦਾ ਤਾਂ ਚੰਦਾ ਨਿਕਲਿਆ ਸਾਹਬ ਹੀ ਕਰਦਾ ਰਿਹਾ ਠੀਕ ਹੈ ਸਾਹਬ ਹੋ ਜਾਂਦਾ ਕੋਈ ਨਿਖਾ ਰਿਹਾ ਬੇਸ਼ੱਕ ਇੱਥੇ ਬਾਹਰ ਦੇ ਗਿਆ ਇੱਥੇ ਦਿਮਾਗ ਖਰਾਬ ਨਹੀਂ ਭਾਈ ਵੇਖੋ ਭਾਈ ਵੇਖੋ ਯਾ ਤੁਸਾਂ ਵੇਚਣਾ ਭਾਈ ਤਾਂ ਪਹਿਲਾਂ ਦੇ ਦੇ ਨਾ ਦਲਾਂ ਦੇ ਵਿੱਚ ਹੋਈ ਨਾ ਉਹ ਮੇਰਾ ਪੁੱਤ ਇਲਾਜ ਹੋਵਣ ਵਾਲਾ ਠੀਕ ਹੋ ਜਾਸੀ ਤੁਸੀਂ ਕਿਉਂ ਪਰੇਸ਼ਾਨ ਹੋ ਗਏ ਭਾਈ ਇਲਾਜ ਕੀ ਕਰਾਇਆ ਨੇ ਹੁਣ ਤਾਈ ਇਹ ਇਲਾਜ ਕਰਵਾਇਆ ਨੇ ਮੇਰੇ ਆਪਾ ਡਾਕਟਰ ਰੱਖਿਆ ਦਵਾਈਆਂ ਮੇਰਾ ਪੁੱਤ ਹੋਂਦੀ ਆ ਭਾਈ ਮੈਂ ਪਾਗਲ ਨਹੀਂ ਆਵੇ ਮੈਂ ਲੱਗ ਰਿਹਾ ਇਲਾਜ ਕਰਾ ਭਾਈ ਭਾਈ ਇਹਦੇ ਫੇੜੇ ਦੇ ਵੀ ਪਿੱਛੇ ਨਹੀਂ ਆਏ ਭਾਈ ਆ ਛਪਾਈ ਨੇ ਨਾ ਭਾਈ ਮਾਂ ਨਾ ਭਾਈ ਕਿਸ ਤਰ੍ਹਾਂ ਦੇ ਭਾਈ ਇਹਨਾਂ ਦਾ ਨਾਂ ਨੇ ਭਾਈ ਆਪਣਾ ਕੰਮ ਕਰੋ ਵਾ ਭਾਈ ਤੁਸੀਂ ਸਮਝਾਓ ਇਹਨਾਂ ਨੂੰ ਆਪਣਾ ਕੰਮ ਕਰੋ ਬਿਛਾਟੋ ਭਾਈ ਮੇਰੀ ਬਹਿਣ ਮਾਰ ਜਾਸੀ ਐ ਨਾ ਕਰੋ ਜਾਇਲ ਤੇ ਜਲਾ ਲਾ ਕੇ ਜਾਇਲ ਨਾ ਬਤ ਭਾਈ ਚਲੋ ਛੋਰਾ ਸਾਨੇ ਛੋਰਾ ਮੇਰਾ ਪੁੱਤਰ ਆ ਪਹਿਲੇ ਸੱਤ ਨਹੀਂ ਚੱਲਦਾ ਲਾਇਆ
पानी लैके आना जा पानी लैके आ तलियां मार लो आलिया आलिया बहुत पापी आलिया पानी जल्दी लैके आ रहे देख ली अंजाम हुन तैनू आ गया उन दस जा नहीं तू मन्नी मेरी एक भी नहीं मन्नी कुछ भी नहीं कुछ पापी पापी अगे कोल आपी बुछा अब पानी ਕਿਡਨੀਆਂ ਖੁਸ਼ੀਆਂ ਤੇ ਸ਼ਗਨਾਂ ਨਾਲ ਗਏ ਆ ਪਰ ਸ਼ਗਨਾਂ ਨਾਲ ਦਿਆਂ ਖੁਸ਼ੀਆਂ ਨਾਲ ਦਿਆਂ ਇਸ ਬੰਦੇ ਉੱਥੇ ਮੇਰਾ ਨੱਤ ਵੱਡਾ ਛੱਡਿਆ ਤੇ ਭਾਈ ਤੁਸੀਂ ਵੇਖਣ ਵਾਲੇ ਕੋਈ ਨਾ ਤੇ ਤੂੰ ਉਸ ਦੇ ਨਾਲ ਤੂੰ ਨਾਲੇ ਨਹੀਂ ਉਹ ਬੈਠੀ ਐਂ ਹੋਈਆ ਬੈਠੀ ਐ ਸਿਰਫ ਉਹਦੇ ਚਿਹਰੇ ਤੇ ਥੁੱਛ ਰਿਆ ਮੈਂ ਹੁਤਮਾ ਬਾਦਸ਼ਾਹ ਦੀ ਬੈਠੀ ਐ ਇਹਦੂ ਸ਼ਾਹ ਵੀ ਰਾਮ ਜਾਂਦਾ ਪਿਆ ਤਿਆਰ ਹੋ ਤੇ ਮੈਂ ਉਹ ਤਾਂ ਨਿੱਕਾ ਮੈਨੇ ਨਗਲਾਂ ਦਾ ਕੀ ਪਤਾ ਤੁਸੀਂ ਕੋਈ ਨਾ ਪਕੜਨਾ तनतां दे पैसे भी सारे लद दे ਤਮਾਦ ਦੇ ਟਾਂਡੇ ਹੋਇਆ ਛਿਲਿਆ ਲੈ ਵੀ ਸਾਰੇ ਲਾਦ ਹੁਣ ਤਾਂ ਥੋਸ਼ੇ ਹੋਰ ਤੀਲੀ ਛਿਰੇ ਤੇ ਆ ਗਿਆ ਪਤਾ ਹੀ ਮੇਰਾ ਸ਼ੁਰੂ ਹੋ ਗਿਆ ਤਾਂ ਮੈਂ ਕਿਹੜਾ ਪਤਾ ਹੀ ਬੋਏ ਇਸ ਵੇਖੀ ਹੋਈ ਪਸੰਦ ਛਾਲੀ ਦੇ ਲੋਣ ਮੇਰਾ ਪਿਆਂਦਾ ਚੱਪੜੇ ਛੱਪੜੇ ਚਵਾ ਤੇ ਤੈਨੂੰ ਵੀ ਹੱਥਾਂ ਪੈਸਿਆਂ ਤੇ ਵਗ ਜਾ ਤਾਂ ਮੈਂ ਬਾਹਰ ਕਰਨੀ ਆ ਐ ਪੈਸਿਆਂ ਨੂੰ ਰੋਂਦਾ ਹੁਣ ਤੂੰ ਬੋਲੀ ਨਾ ਦੰਦ ਸਟਾਰਟ ਛੱਡ ਸਾਂ ਮੈਂ ਕੀ ਹੋਣਾ ਪਸੇ ਲੜ ਕੇ ਕਰ ਲੜਤੇ ਸੀ ਚਰੂ ਮੇਰਾ ਇੱਥੇ ਕੀ ਕਸੂਰ ਤੂੰ ਬਣੀ ਤੂੰ ਮੱਥਾਂ ਲੈਂਦੀ ਮੇਰੇ ਜੇ ਮੇਰੀ ਜ਼ਿੰਦਗੀ ਉੱਜੜ ਕੇ ਹੁੰਦੀ ਗੱਲ ਨਹੀਂ ਕਹੀ ਇਹਨੇ ਪਹਿਲੇ ਹੀ ਰੋਣਾ ਪਾਇਆ ਸੀ ਕੱਲ ਤੇ ਮੈਂ ਤੇਰੇ ਜੁੰਡਿਆਂ ਤੂੰ ਫਾਤੇ ਮੈਂ ਤੇਰੀ ਚਾਂਡ ਦੇ ਵਿੱਚ ਮੁੱਚਾਂ ਵੀ ਮਾਰਨੀਆਂ ਨਹੀਂ ਮੋੜ ਤੂੰ ਰੱਖੇ ਸਾਡੇ ਬਦਨਾਮੇ ਹੋਈ ਖਲੋਤੀ ਹੈ ਹੁਣ ਹਰਸ਼ਾ ਜਿਹੜੀ ਹੈ ਨਾ ਇਹ ਹਰਸ਼ਾ ਇਹ ਹਰਸ਼ਾ ਜਿਹੜੀ ਹੈ ਨਾ ਉਹਨੂੰ ਚਾਹ ਤੇ ਉਹਦੇ ਦਵਾੜੀਆਂ ਸੱਟੋ ਅੱਲਾ ਤੋਂ ਡਰ ਖੁਦਾ ਦਾ ਖੌਫ ਕਰ ਭਾਈ ਨੂੰ ਸ਼ਈਆਂ ਦੀ ਪਈ ਹੋਈ ਹੈ ਮੇਰੀ ਇੱਜ਼ਤ ਦਾ ਕੋਈ ਨਹੀਂ ਨਖਿਆ ਓਹੋ ਯਾਰ ਤੈਨੂੰ ਪਤਾ ਹੀ ਹੋ ਗਿਆ ਅੱਗੇ ਕੋਈ ਨਹੀਂ ਉਸਦਾ ਪਤਾ ਮੈਂ ਕੀ ਕਰਾਂ ਨੋ ਤਾਂ ਬੂਹਾ ਦਬਾ ਕੇ ਪੈਦਾ ਜਣਾ ਇਤਨਾ ਮੇਰਾ ਖਰਚਾ ਹੋ ਗਿਆ ਇਤਨਾ ਹੀ ਜੋ ਪੁੱਤਰੇ ਦੇ ਚ ਸਾਡੀ ਤੇ ਵੇਖ ਕੋਈ ਗਲਤੀ ਨਹੀਂ ਨਾ ਮੈਨੂੰ ਪਤਾ ਹੈ ਕਿਸੇ ਦੀ ਕੋਈ ਗਲਤੀ ਨਹੀਂ ਮੈਂ ਉਹਨਾਂ ਪਰ ਨਿੰਦਮ ਤਾਂ ਵੀ ਬੁੱਢਾ ਨਾ ਪੜਨੇ ਮਤੋਂ ਬਾਅਦ ਤੇ ਮੈਂ ਬੋਲ ਪਤਾ ਤੋ ਕੋਈ ਨਹੀਂ ਵੇਖੀ ਹੋਈ ਪਸੰਦ ਤੋਂ ਕੀਤੀ ਮੈਨੂੰ ਤੂੰ ਆਦਾ ਵੱਤੇ ਆਏ ਬਈ ਮੈਂ ਭਾਬੀ ਯਾਦ ਕਰ ਉਦੋਂ ਕਿਵੇਂ ਹੋ ਬੈਠੇ ਆ ਉਹ ਦੋ ਲੱਤਾਂ ਹੀ ਕੀਤੀ ਯਾਰ ਮੈਂ ਤਾਂ ਠੀਕ ਠਾਕ ਹਾਂ ਇੱਕ ਗੱਲ ਮੈਂ ਤਾਂ ਵੇਖਿਆ ਮੈਂ ਤਾਂ ਮੂੰਹ ਤੋੜ ਰਿਹਾ ਉਹਦੇ ਮੇਰੇ ਨਾਲ ਦਾ ਇਲਾਜ ਕਰਾਉਣ ਦੇ ਠੀਕ ਥੋੜਾ ਮਨ ਅਖੇ ਮੇਰਾ ਪੁੱਤਰ ਵਿਆਹ ਤੋਂ ਪਹਿਲੇ ਹੀ ਜੁੜਿਆ ਥੱਪਣ ਦਾ ਤੋਈ ਫਾਇਦਾ ਹੈ ਇਹ ਸੱਥਰ ਨੂੰ ਛੱਡ ਦੇ ਤੇ ਇਨਸਾਰ ਦਾਤਰੇ ਸਿੱਧੇ ਦੇ ਚਾਹ ਤੇ ਛਾਲ ਫੱਟਿਆਂ ਨੂੰ ਬਸ ਹੋ ਗਈਆਂ ਸ਼ਾਦੀਆਂ ਜਿਹੜੀਆਂ ਹੋਣੀਆਂ ਤਾਂ ਤੂੰ ਅਗਾ ਕਰ ਲੈ ਤੇ ਤੂੰ ਆ ਸੁਰਸੀ ਸੁਰਸੀ ਲਾ ਤੇ ਬੌਠਾ ਬੁਹਾਰੀ ਦੇ ਤੇ ਦੁਆ ਥਾਪ ਕਿ ਮੈਂ ਤਾਂ ਆਪ ਹੀ ਕਰਨੀ ਤੂੰ ਕੋਈ ਨੂੰ ਕਰ ਦੇਂਦਾ ਮੈਨੂੰ ਅਗਾ ਕਰ ਜਾ ਹਾਂ ਹੁਣ ਸੱਥੂ ਸਰ ਦੇਵਾ ਹੁਣ ਉਹਦੀ ਜਾ ਤੇ ਰੜੀ ਤੇ ਦੇਣਾ ਨੇ ਮੈਂ ਹੁਣੇ ਆ ਜਾ ਉਹਨਾਂ ਤੇ ਪਲਾ ਕੀ ਬੀਤੀ ਗਿਆ ਜਿੰਨਾ ਦੀ ਤੀਰ ਚਾਰ ਮਜ਼ਦੂਰ ਹੈ ਜਿਵੇਂ ਤੂੰ ਆਖਿਆ ਉਹਨੇ ਕਰਦਾ ਠੀਕ ਹੈ ਪੁੱਤਰ ਹੁਣ ਟੈਨਸ਼ਨ ਤੋਂ ਆਪਣੀ ਦੂਰ ਕਰਨਾ ਤਾਂ ਹੌਸਲ ਨਾਲ ਵੰਨੀ ਜਿਹੜੇ ਵੈਣੇ ਬਾਹਰ ਫੇਰੇ ਨਾ ਹਨਾ ਸਹੀ ਆ ਦਿਓ ਮੈਂ ਕਰਦਾ ਹੀ ਕੁਝ ਚੱਲ ਜਾ ਸਤੂ ਤੋਂ ਸਲੇ ਜਾ ਅੰਮਾ ਜੀ ਤੁਸੀਂ ਵੀ ਹੁਣ ਤਸਬੀਹ ਢੱਡ ਲਓ ਤੇ ਬੈਠ ਤੇ ਮਣਤੇ ਤੇ ਮਣਤਾ ਠਾ ਤਰੋ ਮੇਰੀ ਗੱਲ ਸੁਣ ਪੁੱਤਰਾ ਮੇਰੀ ਤੀ ਤੇ ਨਹੀਂ ਨਾ ਪਰ ਮੈਨੂੰ ਤੀਆਂ ਨਾਲੋਂ ਵੱਧ ਕੇ ਸੀ ਅੱਛਾ ਪਰ ਚਲੋ ਰੱਬ ਦੀਆਂ ਕੀਤੀਆਂ ਤੇ ਹਾਂ ਬੰਦਾ ਕਿਆ ਸਕਦਾ ਉਹਦਾ ਅਹਿਸਾਸ ਮੁੜ ਤੇਰੇ ਦਿਲ ਵਿੱਚ ਜਾਦਿਆ ਥਲਾ ਜਿਹੜੀ ਤੱਲੂ ਦੀ ਤਾਂ ਟੁੱਟੀ ਪਈ ਐ ਤਰਸੇ ਚਾ ਚਾ ਤਾ ਮੈਂ ਮਤ ਰਿਆ ਹਾਂ ਮੂੰ ਇੰਜ ਕਿਸੇ ਦੀਆਂ ਤੀਆਂ ਨਾ ਹੋਣ ਪੇਕਿਆਂ ਦੇ ਹਲਾ ਬਰੀ ਪੌਸੇ ਕਰਜ਼ਾ ਕੋਈ ਨਹੀਂ ਹਲਾ ਹਿੱਥ ਵਾਰੀ ਇੰਜ ਅਸੀਂ ਤਾਂ ਪ੍ਰਾਈਵੇਟ ਨਾਲ ਤਾਰ ਲਈ ਮੀਆਂ ਬੀਬੀ ਆਪਸ ਵਿੱਚ ਇੱਕ ਗੱਲ ਤਾਂ ਮੈਂ ਸੋਚਦੀ ਪਈ ਆ ਉਹ ਜਵਾਦ ਦੇ ਪੈਣ ਇਲਾਜ ਕਰਾਇਆ ਠੀਕ ਹੋ ਪਤਾ ਨਹੀਂ ਠੀਕ ਹੋ ਵੈਂਦੀ ਜੇ ਇਲਾਜ ਕਰਾਇਆ ਸਹੀ ਹੋਣੀ ਹੁੰਦੀ ਤਾਂ ਉਹ ਆਪ ਨਾ ਤਰਾ ਲੈਣਾ ਹੈ ਅਜੇ ਉਹਦੇ ਤੂੰ ਅਥਰ ਅਥੀ ਥਲੀ ਅਮਾ ਜਾ ਇਸ ਵਾਰੀ ਅੰਦੇ ਇਸ ਟਾਈਮ ਬੜੀ ਤੱਲੂ ਨੂੰ ਚੜੀ ਥਲੀ ਪੈਸਿਆਂ ਨੂੰ ਰੋਂਦਾ ਫਿਰਨਾ ਇਸਤਾਨ ਵਾਲੀ ਸਾਰੀ ਅੱਛਾ ਠੀਕ ਹੈ ਤਾਂ ਬਾਹ ਬੈਠੀ ਆ ਪਰ ਆ ਬਾਹ ਧੁੱਪ ਤੇ ਉਹ ਹੁਣ ਇੰਜ ਆਏ ਇਹ ਰੱਬ ਤੂੰ ਬਣਦੇ ਹੀ ਮੌਤਾ ਅੱਲਾ ਤੀਤਾ ਤੇ ਹੋ ਦਿਆ ਚੰਦਾ ਦੀ ਸ਼ਾਦੀ ਮੁੱਢੂ ਰਹਿ ਦਈ ਹੈ ਉਹ ਥੋੜਾ ਆਪਣੇ ਬਾਲ ਵਾਸਤੇ ਤਾਂ ਸ਼ਬਨਾ ਲਈਏ ਓਏ ਅਜੇ ਵੀ ਸਮਝਦਾਰੀਦਾਰ ਲਾ ਇਹ ਸਾਡਾ ਬਾਲ ਨਹੀਂ ਤੇ ਕੋਈ ਹੈ ਹੈ ਹਲਕਾ ਕਿਉਂ ਹੋਇਆ ਪਤਾ ਹਰ ਵੇਲੇ ਹੈ ਤੇ ਸਾਈਂ ਨੂੰ ਪਈਆਂ ਨਹੀਂ ਸਾਈਂ ਨੂੰ ਆਦੀ ਪਈਆਂ ਤੂੰ ਉਹ ਬਹੁਤ ਸਾਡਾ ਪੁੱਤਰ ਨਹੀਂ ਤੇਰੀ ਤਬਾਰ ਦੇ ਵਿੱਚੋਂ ਲਾਮੂ ਬਠੂਏ ਆਉਣੇ ਇਹ ਤੈਦੇ ਲੱਤ ਨੂੰ ਇਹ ਤੈਦੇ ਨੂੰ ਤੇ ਦੋਵੇਂ ਤੇਰੀਆਂ ਬਾਹਾਂ ਨੂੰ ਹਲਾ ਸਵਾਣੀਆਂ ਨੂੰ ਅਜ਼ਾਬ ਕਬਰ ਚ ਆਉਣਾ ਦੇ ਇਸ ਜਹਾਨ ਤੇ ਤੁਹਾਨੂੰ ਕੋਈ ਨਹੀਂ ਮਿਲਦਾ ਤੇ ਜ਼ਬਾਨ ਦੇ ਸਿਰ ਤੇ ਜਿਹੜੀ ਲੋ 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 ਰਸ ਜਾਂਦੀਆਂ ਸਿੱਧਾ ਬੋਲ ਮਰਾ ਤੂੰ ਵੀ ਵੱਡਾ ਅਜ਼ਾਬ ਪਹਿਲੇ ਆਉਣਾ ਬੇ ਤੋ ਸਵਾਣੀ ਨਾਲ ਕਿਤਨਾ ਚੰਗਾ ਵਰਤਿਆ ਅੱਛਾ ਇਮਰਾਨ ਖਾਨ ਸਾਹਿਬ ਅਦਰ ਸੁਣਦੇ ਪੈਣ ਨਾ ਤਾਂ ਮੇਰੀ ਉਹਨਾਂ ਦੇ ਅੱਦੇ ਵੀ ਰੁਟੈਸਟ ਜਿਹੜੀਆਂ ਸਵਾਣੀਆਂ ਇੰਜ ਮਰਦਾਂ ਨੂੰ ਆਥੇ ਉਹਨਾਂ ਨੂੰ ਪੁੱਛਿਆ ਤਾਂ ਤੇ ਮਾਰੋ
ਮੈਂ ਇਮਰਾਨ ਖਾਨ ਨੂੰ ਵੀ ਵੇਖ ਲਿਆ ਤੈਨੂੰ ਵੀ ਵੇਖ ਲਿਆ ਤੂੰ ਮਾਰਨ ਵਾਲਾ ਬੰਦਾ ਵੇ ਮੈਂ ਮਾਰਨ ਵਾਲਾ ਆਈ ਆਈ ਤੇ ਮੈਨੂੰ ਅੰਦਰ ਮੈਂ ਰਸਾ ਤੇ ਗਤਾ ਦਾ ਪੱਖੇ ਨਾਲ ਟਾਂਗ ਛੱਡਣਾ ਤੈਨੂੰ ਮੈਂ ਥੁਦਾ ਦਿਆ ਮੈਨੂੰ ਮਾਰਨ ਦੀ ਥਰ ਰਹਿੰਦੀ ਪਈ ਮਾਰਨ ਦੀ ਕਰੇ ਤੂੰ ਕੋਈ ਨੂੰ ਮੈਨੂੰ ਕਬਰ ਦਾ ਹਿਸਾਬ ਪਤਾ ਦੱਸੀ ਬੈਠਾ ਮੈਂ ਤੂੰ ਥਲਤੀ ਹੋ ਮੈਂ ਵਲੀ ਇਹਦਾ ਪੁੱਤਰ ਹੁਣ ਬਸ ਚਤਾਰੋ ਬਸ ਚਤਾਰ ਮੈਂ ਤੇ ਨਾਲ ਚੰਗਾ ਤੇਰਾ ਬੂਆ ਛੋੜ ਬੰਦਾ ਤਾਂ ਚੰਗਾ ਹੈ ਨਾ ਕਾਹ ਨਹੀਂ ਮਰੀ ਉਹ ਜ ਲਾੜੇ ਦੀ ਲੋੜ ਚੰਦੀ ਸਾਡੇ ਦਾਰੇ ਸ਼ਾਦੀ ਸ਼ੁਰੂ ਹੋਈ ਸੋਹਣਿਆਂ ਦੇ ਭਰੋਸੇ ਥੋੜਿਆਂ ਤੂੰ ਵੀ ਦੱਸ ਲੈ ਥੱਲੂ ਅੰਦਰ ਜਾ ਤੇ ਮਾਫੀ ਮੰਗ ਥੋੜਾ ਇਹਨੂੰ ਤਾਂ ਨਾ ਜਾਵਣ ਦੇ ਤੂੰ ਵੀ ਪੁੱਤਰ ਸੁੱਤੀ ਏ ਤੇ ਸਵੇਰ ਦਾ ਗਿਆ ਮਾਨਵੀ ਸ਼ਹਿਰ ਤੇ ਉਹ ਕਿੱਧਰ ਗਿਆ ਈ ਥੱਲੂ ਹਸਪਤਾਲ ਪਿਆ ਉਹਦੀਆਂ ਲੱਤਾਂ ਦੋਵੇਂ ਵੱਜ ਗਈਆਂ ਹੁਣ ਮੈਂ ਫੋਨ ਤਰੇ ਨਾ ਕਦਰ ਹੀ ਕਰ ਮਹਿਲਾ ਦੇ ਉਸ ਬੰਦੇ ਨੇ ਏਡੇ ਹਕਾਰਾਂ ਤੇ ਲਫ਼ਜ਼ ਬੋਲੇ ਹਜੇ ਉਸ ਵਜ੍ਹਾ ਤੋਂ ਤੂੰ ਵੀ ਤੇ ਲੱਤਾਂ ਕੋ ਚੁੱਪ ਤਾਰ ਬਾਈ ਸਾਰੀ ਗਲਤੀ ਮੇਰੀ ਇਹ ਸਾਰੀ ਮਿਹਨਤ ਸਾਰੇ ਤੇ ਤੇ ਜਿਹੜਾ ਮੈਂ ਉਸ ਬੁਰਾ ਭਲਾ ਮਾਂ ਨੇ ਤਾਂ ਤੈਨੂੰ ਦੱਸਾਂ ਮੈਨੂੰ ਇੰਨੇ ਸ਼ਰਤ ਹੈ ਉਹ ਸਾਨੂੰ ਤਾਂ ਬਾਦ ਦੁਆ ਦੇ ਛੱਡੀ ਆ ਅਸਾਂ ਉਹਦੇ ਨਾਲ ਬੜਾ ਜ਼ੁਲਮ ਕੀਤਾ ਹੁਣ ਇੰਝ ਧਰੀਏ ਇੰਝ ਧਰੀਏ ਸਾਰੇ ਰਲ ਤੇ ਨਾ ਜਾ ਤੇ ਉਹਦੇ ਜਾ ਤੇ ਮਾਫ਼ੀ ਮੰਗੀਏ ਤੇ ਪੈਰ ਫਤੀਏ ਵੀ ਸਾਥੂ ਗਲਤੀ ਉਹਦੀ ਸਾਡੀ ਜੋਰੀ 'ਚ ਹੋ ਜਾਣ ਹੁਣ ਵੀ ਪਾ ਛੱਡੇ ਅਸੀਂ ਲੈ ਤੇ ਆ ਜਸਾਂ ਬਾਈ ਉਸ ਕੋਈ ਨਹੀਂ ਮਾਫ਼ ਕਰਦਾ ਹੁਣ ਕੀ ਫਾਇਦਾ ਇਸ ਵੇਲੇ ਜਿਹੜੇ ਆਏ ਯਾਰ ਅੱਲਾ ਪਾ ਤਾਂ ਉਹਨਾਂ ਨੂੰ ਅਤੁੱਲਦੇ ਸੀ ਤੇ ਉਹ ਸੱਦਾ ਸਾਨੂੰ ਮਾਫ਼ ਚੱਤਰੇ ਬਾਈ ਮੈਂ ਹੁਣ ਸੋਚਦਾ ਖੁਸ਼ ਉਹਦੀ ਉਹ ਕਿਵੇਂ ਡੁੱਲਦੀ ਸੀ ਮੇਰੀ ਗੱਲ ਸੁਣ ਪਰੇਸ਼ਾਨ ਨਾ ਹੋ ਅੱਲਾ ਦੇ ਅਤੇ ਦੁਆ ਮੰਗ ਮੈਂ ਅੰਮਾ ਨੂੰ ਵੀ ਆਉਣਾ ਅਤੇ ਸੋਨੀਆ ਨੂੰ ਵੀ ਆਉਣਾ ਤਿਆਰੀ ਕਰੋ ਜਾ ਤੇ ਮਾਫ਼ੀ ਮੰਗਦੇ ਹਾਂ ਹਾਂ ਹੈਂ ਜਾ ਤੇ ਉਹਦੇ ਪੈਰ ਹੀ ਡਾਏ ਜਾਂਦੇ ਹਾਂ ਚਲੋ ਦੇਸ ਲਾ ਬਾਈ ਉਸ ਜਰੀਬਣੀ ਦੀ ਤਾਂ ਹੇਤ ਰਾਤ ਆਈ ਨਾ ਅਤੇ ਹੁਣ ਮੇਰੇ ਵਿਰਾ ਦੀਆਂ ਦੋਵੇਂ ਲੱਤਾਂ ਸੋਏ ਨੇ ਮੇਰਾ ਜਵਾਨ ਵਿਰਾ ਚਲੋ ਠੀਕ ਮੈਂ ਉਹਨਾਂ ਨੂੰ ਤਿਆਰੀ ਕਰਵਾਈ ਨਾ ਮੈਂ ਤੈਨੂੰ ਆਖਿਆ ਨਾ ਬਣਾ ਦੱਸ ਕੇ ਆਵੀਏ ਦੱਸ ਪੁੱਛ ਕੇ ਆਵੀਆ ਮਾਫ਼ੀ ਮੰਗਣਾ ਹੈ ਹੁਣ ਉਹ ਘਰ ਹੀ ਕਹਿਣੀ ਪਤਾ ਨੀ ਕਿਹਦੇ ਗਏ ਹੁਣ ਮੈਨੂੰ ਇਸ ਗੱਲ ਦਾ ਪਤਾ ਵੀ ਉਹਨਾਂ ਥਾਰ ਤੋਂ ਹੀ ਨਹੀਂ ਆ ਦਿਆ ਉਹ ਵੀ ਆ ਜਾਂਦੇ ਹਰ ਵਾਰੀ ਆਪਣੀ ਮਰਜ਼ੀ ਮੇਰਾ ਕਹਿੰਦੇ ਵੀ ਲੈ ਕੇ ਤੇ ਆਇਆ ਹਲਾ ਕਿਹੜਾ ਕੁਝ ਸੱਚੀ ਤਾਂ ਉਹਨਾਂ ਨਾਲ ਚੰਗਾ ਤੇ ਪੁੱਤਰ ਬਸ ਕਰ ਤੁਸੀਂ ਅਸਲਾਮ ਅਲੈਕਮ ਮੇਰਾ ਵੀਰ ਅਸੀਂ ਆਏ ਹੋ ਕਿਵੇਂ ਤੁਸੀਂ ਆਏ ਹੋ ਖੈਰ ਤਾਂ ਹੈ ਚਾਚਾ ਸਾਡੇ ਤੋਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਇਆ ਮੇਰਾ ਵੀਰ ਮੋੜ ਤੈਨੂੰ ਉਤਾਂ ਜਾਵਣਾ ਕੀ ਮਾਫੀ ਕੀ ਕਰਨ ਆਇਆ ਇੱਥੇ ਤੁਸੀਂ ਸਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਕਿਹੜੀ ਗਲਤੀ ਕਿਹੜੀ ਗਲਤੀ ਗਲਤੀ ਆਈ ਤੁਹਾਡੀ ਅਸੀਂ ਉਹ ਆਪਣੀ ਆਪਣੀ ਜਿਹੜੀ ਉਹ ਸਾਡੀ ਭੈਣ ਮੈਂ ਤੁਹਾਡੀ ਕਾਈ ਗੱਲ ਨਹੀਂ ਸੁਣਨੀ ਨਿਕਲੋ ਇੱਥੋਂ ਬੂਹੇ ਤੇ ਦੁਸ਼ਮਣ ਵੀ ਆ ਜਾਵੇ ਨਾ ਤਾਂ ਉਹਦੇ ਨਾਲ ਬਦਤਮੀਜ਼ੀ ਨਹੀਂ ਕਰਿੰਦੇ ਨਾ ਕਿ ਮੇਰਾ ਵੀਰ ਉਹ ਸੱਚਾ ਕਲਪ ਦਾ ਤੁਹਾਡੀ ਵੀ ਧੀ ਨਾਲ ਬੜਾ ਨਜਾਇਜ਼ ਅਸੀਂ ਕੀਤਾ ਅਸੀਂ ਉਸ ਕੋਲ ਵੀ ਮਾਫੀ ਮੰਗਦੇ ਹਾਂ ਉਹ ਸਾਡੀ ਝੋਲੀ ਦਾ ਤਸੀਂ ਲੈਣ ਆਇਆ ਦੱਸ
जोली पावली आई ना ता इस बंदे नु उस तरह जहर ला के ओदे मगरे जावणा पौसे हां की क्या ध्यान मेरा वीर की हो तोड़े निकला तो बाद जहर ले ले ओ मर गई ते मेरा घर उजड़ गया मेरा वीर असी तेरे बड़े गुनेगार पर मेरे पुत्र सजा पा लेंगे और तोड़ी माफी मंगण दा की फायदा सके दे कोलू बक्सो ए किस बंदे दी गलती पिछे मेरी जवान बहन मर गई सुन ले पुत्र बेहद कमाल ते कब्र बड़ी पैड़ी ओ हुण की करना है की करना है इत्थे मेरी बहन दा कत्ल करके ओने उत्थे की करना है चुप कर जा बंद करो डोंगे ओ सिलगी आ जे सलों दी जान लई है असी गुरूर आ इनु तो बड़ा नखरा है भाई मैं कोई नहीं लानी हुण एहसास जान है मेरे देर देना चाचा लत्तां दा मैं बज गई ओ मैं बज गई लट होया ते विगार के नुसे ए मर जांदा ते चंगी गल आ ਜਿਵੇਂ ਸਾਡੀ ਦੀ ਜਾਨ ਲਈ ਮਰ ਜਾਂਦਾ ਤੇ ਚੰਗੀ ਗੱਲ ਹੈ ਤੇ ਤੁਹਾਨੂੰ ਵੀ ਅਹਿਸਾਸ ਹੁੰਦਾ ਜਿਵੇਂ ਸਾਨੂੰ ਅਹਿਸਾਸ ਹੋ ਰਿਹਾ ਸਾਡੀ ਬਹਿਣ ਦਾ ਸਾਨੂੰ ਇਸ ਗੱਲ ਦਾ ਨਾ ਸਾਨੂੰ ਕੋਈ ਦੁੱਖ ਨਹੀਂ ਤੁਹਾਨੂੰ ਹੁਣ ਇਸ ਗੱਲ ਦਾ ਅਹਿਸਾਸ ਹੋਇਆ ਨਾ ਜਿਸ ਟਾਈਮ ਤੇਰੀਆਂ ਆਪਣੀਆਂ ਲੱਤਾਂ ਭਜੀਆਂ ਤੈਨੂੰ ਹੁਣ ਇਹ ਸਜ਼ਾ ਪਊ ਹੈ ਔਰ ਰੱਖ ਲੱਤ ਕੇ ਮਰਦਿਆਂ ਤਾਈ ਤੈਨੂੰ ਯਾਦ ਰੱਸੀ ਕਿ ਬੰਦਾ ਮੁਤਾਜ ਹੋਵੇ ਤੇ ਉਹ ਕਿਵੇਂ ਜ਼ਿੰਦਗੀ ਗੁਜ਼ਾਰਦਾ ਤੇ ਕੀ ਹੁੰਦਾ ਤੇ ਕੀ ਉਹ ਸੰਦਾ ਤੇਰੇ ਵਾਸਤੇ ਇਹ ਸਜ਼ਾ ਹੈ ਬਜੇਂ ਦੀ ਜਿੰਦਾ ਤੂੰ ਗੁਨਾਹਗਾਰ ਹੁੰਦੇ ਕੋਲ ਤੂੰ ਮਾਫੀ ਨੂੰ ਮੰਗੂ ਸਾਰੀ ਜ਼ਿੰਦਗੀ ਉਹ ਸੋਚ ਕੇ ਤੇ ਰੋਂਦਾ ਰਹੀ ਤੇ ਪਿੱਟਦਾ ਰਹੀ ਬਸ कम गाइस मैं हूं आलिया मलिक और इस वक्त आप देख रहे हैं आलिया मलिक ओरिजिनल और पेंडू शहजादे की टीम आपके सामने उम्मीद करती हूं आपको हमारी स्टोरी अच्छी लगी हुई होगी और पसंद भी आई होगी क्योंकि हम इतनी मेहनत करते हैं सिर्फ और सिर्फ आप लोगों को खुश करने के लिए और आप लोगों के एक कमेंट के लिए कि आप लोग हमें कमेंट में क्या उसकी शाबाश देते हैं या क्या हमारी कोई गलती निकालते हैं। तो आज आपने स्टोरी देखी है, अक्सर आपने देखा है कि हर औरत को रिजेक्ट किया जाता है, उसकी गलती की सज़ा दी जाती है कि आपकी टांग नहीं है, आप लूली हैं, आप लंगड़ी हैं, आप ये हैं ये। कभी ये सोचा है कि किसी मर्द ने एक औरत को इज्जत दी है और किसी तरह उसको अपने घर की इज्जत बना के लेके गया है? अरे मैं कहती हूँ मर्द तो वो है जो मुताज को अपने गले लगाए। असल मर्द तो उसे कहते हैं जो अपनी जिम्मेदारी से पीछे ना भागे। अब मैं कहती हूँ वक्त जब गुजर जाता है उसका कोई फ़ायदा नहीं होता है। एक घर की बेटी चली गई है, उस घर की रौनक ख़त्म हो गई है और जब इनकी अपनी दोनों टांगें चली गई तो फिर इनको एहसास जा गया। एहसास नहीं, ये वापसी इसलिए आए थे कम से कम एक घर की नौकर ले जाएंगे जो इसकी खिदमत करेगी। बीवी लेने फिर भी नहीं आए या घर की बहू बना के लेने फिर भी नहीं आए, इस सोच पर आए कि कम से कम ये चारपाई पे पड़ा इसके कपड़े चेंज करवाना, क्योंकि ये तो बीवी को हक होता है ना, भाभी नहीं कर सकती, माँ भी नहीं कर सकती और रोज़ रोज़ भाई भी पास नहीं होता। आपको नहीं लगता कि एक औरत के साथ इतनी ज़्यादती क्यों? उसकी यही गलती है कि उसमें एक वो बज लग गई है ना, उसकी एक टांग नहीं है। जब पूरे घर के काम औरत कर लेती है तभी औरत गलत है, जब उसमें कोई एक मतलब नुक्स होता है तभी औरत गलत है। खुदा का खौफ करो यार, आप लोगों ने खुद को खुदा बना लिया है, खुद ही सज़ा डिसाइड करते हो, खुद ही उनके लिए बेहतर समझते हो, क्यों? तो फिर अल्लाह पाक किस लिए है? ये सारे फैसले उसके हाथ में, वो बंदे को जिस हाल में रखता है सही रखता है, क्योंकि वो खुद ही गफूर और रहीम है, वो जो चाहे कर सकता है। और अंजाम इसी तरह होता है, जो एक बार मुझे ठुकरा के गया है ये देखो इसका खुद का क्या हाल हुआ है। खुदा से डरना चाहिए हर वक्त और शुक्र अदा खुदा का करो कि जिस हाल में हो शुक्र अल्हम्दुलिल्लाह। बहुत शुक्रिया जी, थैंक यू सो मच। अगर हमारी स्टोरी अच्छी लगे तो कमेंट्स करके ज़रूर बताना। इस वक्त हम बहुत मुश्किल में ये स्टोरी कर रहे हैं क्योंकि हमारे जो कैमरा मैन है साहिल जानी वो धूप पर बैठे हैं और हमारे एक्टर हमारे साथ मौजूद हैं, आंटी रुखसाना अली खान, सोनिया जी, मान जी ऑफिशियल, तल्लू साहब, चाचू मोहम्मद यार और शहजाद और बुशरा। कैमरा मैन आपको बता दिया साहिल जानी। हमारे चार ही चैनल है जिनका नाम है आलिया मलिक ओरिजिनल, पेंडू शहजादा, मानजी ऑफिशियल और आलिया मलिक टीवी। उनको लाइक करने के लिए, सब्सक्राइब करने के लिए बहुत शुक्रिया। और आज की लोकेशन के बारे में बताना कि ये लोकेशन कैसी है, बहुत ही अच्छी और बहुत ही मज़े की। और मैं शुक्रिया अदा करती हूँ उन लोगों का भी जिन्होंने हमें अपने घर बुलाया और हमें ये लोकेशन दी, बहुत शुक्रिया जी। अल्लाह हाफिज़। पाकिस्तान पाक फौज जिंदाबाद।